जस टीवी देख रहे हो तुसीं, मैं के पी सिंह तुहाडा स्वागत करदा। डेरा मुखी के माफ़ीनामे ते पंजाब विच सियासत बहुत चिरां तों चलदी पई आ, पर इस सियासत दे विचाले जथेदार ज्ञानी इकबाल सिंह, साबका जथेदार तख्त श्री पटना साहब, तख्त श्री हरिमंदर जी पटना साहब, उन्हां दा एक लिखती बयान सामने आउंदा। ये लिखती बयान जो सामने आउंदा ते उस तों बाद घमसान मचदा ते इस घमसान ते सवाल उठते आ कि ये लिखती बयान दे विच उह गल्लां लिखियां कियां जिहड़ियां है नहीं, पर सच की हैगा इस नूं समझण दी कोशिश करनी लाजमी है की है। इस पूरे मामले दे विच बादल परिवार को घेरिया जा रहा, नाल होर अकाली दल के आगू उन्होंने घेरिया जा रहा, जथेदार साहबान जिहड़े उन्होंने घेरिया जा रहा है। असी को सवाल पूछा कि इकबालिया बयान क्यों कमसा, इकबाल बनाम बादल आज बहस इसलिए कर रहे हैं। डेरा मुखी राम रहीम नूं माफ़ी देने राजनीति मुड़ भाकी है। एस आई टी साबका जथेदार लिखती बयान का बड़ा खुलासा होया, ज्ञानी इकबाल सिंह का दावा एस आई टी सामने ये बयान लिखा गया। तख्त श्री पटना साहब के साबका जथेदार ने ज्ञानी इकबाल सिंह, तख्त श्री हरिमंदर साहब, वैसे इन सही तरह से कहना चाहिए, 24 सितंबर 2015 में माफ़ी देने का भी लिखती बयान में पूरा जिक्र है। बादल प्यो पुत खुद देना चाहते थे माफ़ी, ज्ञानी इकबाल सिंह यह दावा कर रहे हैं। माफ़ीनामा चिट्ठी से जबरी कराए गए दस्तखत, यह भी ज्ञानी इकबाल सिंह ने दावा किया। 8 मार्च 2019 सात पेजा के लिखती बयान में होर भी कई आगुआ के नाम है। वड्डा सवाल इको पूछा जाएगा, वड्डा सवाल यह पूछा जाएगा, डेरा मुखी माफ़ी देने का फैसला बादलों का सी, इन्हां इल्जामों का सच की है? इस सवाल से असं बहस करांगे। पैनल साडा मौजूद है, उन्होंने तारुफ करा रहे हैं प्रोफेसर मनजीत सिंह, पोलिटिकल एनालिस्ट तौर पर साडा मौजूद रहेंगे। प्रोफेसर मनजीत सिंह तुहाडा बहुत स्वागत है। चरणजीत सिंह बराड़ श्रोमणी अकाली दल बुला रहे हैं, बराड़ साहब तुहाडा बहुत स्वागत है। केवल कृष्ण बाबा जी कांग्रेस से बुला रहे हैं, कृष्ण कुमार बाबा जी माफ़ करना, क्योंकि अजकल कांग्रेस के नुमाइंदे आते नहीं, बाबा जी आए हैं इसलिए इन्हों का नाम भी लैन में सू तकलीफ हो रही है। बाबा जी तुहाडा बहुत स्वागत है। कुलतार सिंह संधवा आम आदमी पार्टी के बुला रहे हैं, तो विधायक ने कोटकपुरा तो, संधवा साहब तुहाडा बहुत स्वागत है। बूटा सिंह बराकी पंजाब एकता पार्टी नुमाइंदगी करते हैं, पी डी ए की नुमाइंदगी करते हैं, बूटा सिंह बराकी तुहाडा बहुत स्वागत है। सब तो पहला सवाल चरण सिंह बराड़ तुहानू करना चाहुंदा, बराड़ साहब पहला कमेंट की करना चाहूगा अकाली दल इस? देखो एक गल है कि एक कांग्रेस पार्टी द्वारा तो उन्होंने हाथ ठोके बने कुंवर विजय प्रताप सिंह द्वारा एक सक्रिप्ट लिखी है, उस सक्रिप्ट के वक्रे वक्रे पात्र बना के पेश करने की कोशिश की जा रही है। पहला भी इस तरह होया सी, फिर वो जो मंत्री साहब न बैठे दी असी फोटो जारी करती सी, उस वेले भी उन्होंने बयानों के उत्तों किमें वापसी हुई सी, लग उ सारे बयान है जोड़े उस मंत्री साहब को बैठ के लिखे से, अज भी उही बयान है। और थोड़ी जी गल बदली है, जोड़ा वो कहें माफ़ीनामे धक्के दस्तखत कराए, वो मेरे ख्याल माफ़ीनामे तो नहीं, ये 8 पेजा शायद धक्के कराए हो सकते हैं, आने वाले समा जड़ा सीगा ये आपे जवाब दे दूगा। मेरा एक सब तो वड्डा थोड़े राही सारी जनता नू सुनने वाली नू एक बेनती है कि एक बड़ा वड्डा सवाल है, अगर 8 मार्च 2019 नू ये बयान दिता जां चिट्ठी कुंवर विजय प्रताप सिंह कोले हुंदी, एदों वड्डा कोई बंब साबित नहीं हो सकता सी इलैक्शन तो पहला साडे खिलाफ वरतन दे लई। तां जे सरदार मनतार सिंह बराड़ नू सिर्फ टैलीफोन ते गल होण नाल SHO ते SSP नाल उहनां नू नामजद किया जा सकता है, तो जे ये बयान ज चिट्ठी जिहड़ा कि पहला चिट्ठी के रूप से गल आ रही थी, फिर उन्होंने आप ही इकबाल कर लिया कि मेरा तो बयान लेके गए सी, और वो बयान जिहड़ा जे उस वेले हुंदा तां ये इलैक्शन तो पहला ही बहुत कुछ हो लेना सी। इस करके हालात ये है कि बड़ी शर्मिंदगी की गल है कि एडिया वड्डिया पदविया ते बहन वाले लोग जिहड़े जदों पदवी ते नहीं रहिंदे ते ओ उस गल नूं किवें उल्टा घुमा के पेश करदे। मैनूं इक चीज़ समझ नहीं आ रही, जिहड़ी गल तुसीं कह रहे हो कि 8 मार्च 2019 दा ये लिखती बयान हैगा, उदों ये सामने क्यों नहीं आया? मैं यही तो मैं क्वेश्चन करदा हां भी उदों क्यों नहीं लिआंदा, उदों है ही नहीं सी बयान, बयान जिहड़ी तरीक लिखदा तुहानूं लगदा तरीक होर है 100% बयान बयान किसे होर तरीक 100% आने वाले समय च साबित करांगे। रात दे 9 बजे तो 11 बजे तक बयान लिखा गया, कित्थे लिखा गया? कुंवर विजय प्रताप साहब कल्ले गए हैं, तुसी सिट दियां 4-5 फोटोआं ला के दिखा रहे हो, मेरा ख्याल है कि इहदे संबंध विच नहीं लाउणियां चाहीदियां, क्योंकि कल्ले कुंवर विजय प्रताप साहब उन्होंने कोले गए है, और जिथे बैठ के बयान लिखा गया वो आने वाले दिनां विच होर खुलासा करांगे। बेनती है पहली गलत है जो मैटर डिस्कस हो रहा है अदालत च होना चाहिए, क्योंकि अदालत जो कागज दे चुके हैं, यह टेलीविजन की बहस का हिस्सा नहीं। एक दूजी गल, लिखती बयान बाहर क्यों आया? मेरी बेनती तो सुन लो ना, एक बदनामी करनी है, वरना तुसी मैं एक गल का होर मैं थोड़ा बेनती कर दिया, जांच जी कर रहे हैं कोटकपूरा जरा पंथक जथेबंधियां ते पुलिस की झड़प है उहदी है, ते बहबल कलां गोली कांड दी है, इहदे विच इह गल्लां हुण श्री अकाल तख्त साहब दे माफ़ीनामे नूं अदालत जां कुंवर विजय प्रताप डिसाइड करूगा एक, क्योंकि इह सिर्फ ते सिर्फ श्रोमणी अकाली दल ते बादल परिवार की बदनामी लई सक्रिप्ट लिखी गई है,
उसे दा ही हिस्सा है। अगर साढ़े तीन साल क्यों चुप रहे जी, साढ़े तीन साल क्यों चुप रहे, जे माफ़ी देने वेले भी ये हाजिर है, माफ़ी वापस लैन वेले भी हाजिर है, तो सैकड़े मीटिंगा उदू बाद भी की कदे कोई गल नहीं लिखी केड़ी केड़ी किसे ते तलवार ते नहीं बिहार च बैठे आ पंजाब दे विच कोई दिवाली कोई कोई गल नहीं सी भी भाई उत्थे वापस आऊंगा। इस करके सारी दी सारी झूठी कहानी है। और मैं जिहड़ी गल कह रहा सी तुसीं मैनूं पूरी नहीं करन दित्ती, बदकिस्मती है कि एडियां वड्डियां पदवियां ते बैठे लोक जिहड़े इस तरह करके जदों पदवी ते नहीं रहिंदे ते उहनां पदवियां दीआं जिहड़ियां थावां ने उहनां नूं छोटा करन लई इहो जिही बयानबाजी करदे आ। और सरकार दा हत्थ टोका बन गए आ, मैं समझदा कि जे उहनां दे कहिआं तों दस्तखत करते आ तां बड़ी मंदभागी गल आ। बाबा जी सरकार सब कुछ करवा रही है, सरकार किश्तों में चिट्ठिया जां बयान रिलीज़ करवा रही है। गल आ, मैं देखिया अकाली दल के नुमाइंदे इन्हों का एक नुकाती प्रोग्राम सिर्फ कांग्रेस का सरकार का उत्ते दोष लाने वह भंडी प्रचार करना, पर मैं समझा पंजाब के देश विदेश में बैठे लोग बड़ी असलीयत तो पहले ही वाकफ ने। बाबा जी बाबा जी आप कहानियां ना पाइए। बाबा जी एक सिंपल जवाब दो, 8 मार्च 2019 का यह बयान हैगा लिखती बयान जिहड़ा ना बयान तो सामने है, सुन लो बाबा जी सवाल तो सुन लो। 8 मार्च 2019 का लिखती बयान हैगा, बाहर आने दे विच इन्ना वक्त क्यों लग गया? अकाली दल का सवाल तुसी मेरी ये सैट का बयान है कोई ओहदे विच, मैं तो ओहदे विच कोई ऑफिसर नहीं हाँ, पर तुहाडे सामने आ जो बयान की शब्दावली जो गल उस समय दे हालात उस समय दीयां गल्लां सारा कुछ दस रहे कि सब कुछ असलियत है। देखो जी सारे पंजाब नूं पता, सारी दुनिया नूं पता की सच सी की नहीं सी, क्योंकि ज्ञानी गुरमुख सिंह भी बाद च आया सी, बाद च मुकर गया। तो इस बयान दे विच जिहड़ी सीकुएंस ऑफ इवेंट है जिहड़ी गलबात है वह सारे पंजाब नूं पता है, किस तरह इन्होंने माफ़ी वाले वास्ते माहौल बनाया, किस तरह ने माफ़ी दिती, किस तरह ने अखबारों इश्तहार दिए श्रोमणी कमेटी ने। और मैं तो ना ये ना कांग्रेस ने तो सिर्फ इमारत ढाई सी, इन्होंने इन्हों लोगों ने तो मतलब सच्चे पातशाह मतलब ये तो राजनीति न कराई, जिहड़े जिहड़े लोगों का इस घनैने काम के हैगा ना जिहड़े इहदी वकालत करते उन्हां दा कख ना रहे, जिवें इन्हां लोगों ने इन्हां लोगों ने 92-92 लाख के इश्तहार दिए उन्हें जस्टिफाई करने वास्ते, जिवें इन्हां लोगों ने गलत बयानबाजी की, जिवें इन्हां ने उत्थे जिहड़ी गोली चली आ उहदे जिहड़े टैंप सबूत टैंपर कराए, मतलब की कुछ नहीं इन्होंने कराया, सारा पंजाब जानता। और इहदे वास्ते इहदा दुद्ध दुद्ध पानी का पानी हो के रहना। और कुंवर विजय प्रताप बिल्कुल सही काम कर रहा है, ना वह सरकार साथ दे रही है, ना वह अपोजिशन साथ दे रही है, कोई राजनीतिक बंदा साथ नहीं दे रहा, आपके भविख के सौदे कर रहे हैं लोग, पर गुरु गोबिंद सिंह महाराज उत्ते मेहर करनगे। और बिल्कुल ये सच है और सब कुछ ये दुद्ध दुद्ध पानी का पानी होकर रहूगा। बड़े से बरागे एक मिनट मैं तुरना चाहिए, लेकिन सरकार साथ नहीं दे रही, इसका मतलब की है? ਇਹਦਾ ਮਤਲਬ ਤਾਂ MLA ਸਾਹਿਬ ਵੀ ਬਖੂਬੀ ਦੱਸ ਸਕਦੇ ਆ ਵੀ ਸਰਕਾਰ ਕਿਉਂ ਨਹੀਂ ਸਾਥ ਦੇ ਰਹੀ। ਇਹਨਾਂ ਨੇ ਕਿਹਾ ਕੋਈ ਰਾਜਨੀਤਿਕ ਪਾਰਟੀ ਸਾਥ ਨਹੀਂ ਦੇ ਰਹੀ। ਹਾਂਜੀ ਇਹਨਾਂ ਨੇ ਕਿਹਾ ਕੋਈ ਰਾਜਨੀਤਿਕ ਬੰਦਾ ਸਾਥ ਨਹੀਂ ਦੇ ਰਿਹਾ। ਨਹੀਂ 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 ਇਹ ਤਾਂ ਚਲੋ ਇਹਨਾਂ ਦਾ ਮੈਨੂੰ ਲੱਗਦਾ ਕਹਿਣ ਦਾ ਭਾਵ ਇਹ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਦੇ ਆਪ ਜਾ ਕੇ ਉੱਥੇ ਇਸ ਬੇਅਦਬੀ ਦੇ ਸੰਬੰਧ ਦੇ ਵਿੱਚ ਆਪਦੀਆਂ ਸਟੇਟਮੈਂਟਸ ਰਿਕਾਰਡ ਕਰਾਉਣੀਆਂ ਚਾਹੀਦੀਆਂ ਸੀ। ਮੈਨੂੰ ਲੱਗਦਾ MLA ਸਾਹਿਬ ਉਹ ਕਹਿਣਾ ਚਾਹੁੰਦੇ ਆ ਵੀ ਉਹਨਾਂ ਨੂੰ ਆਪ ਜਾਣਾ ਚਾਹੀਦਾ ਸੀ, ਉਹ ਨਹੀਂ ਗਏ, ਇਸ ਕਰਕੇ ਕਹਿ ਰਹੇ ਆ। ਖੈਰ KP ਸਿੰਘ ਜੀ ਮੇਰਾ ਕਹਿਣਾ ਇੱਥੇ ਆ, ਬਰਾੜ ਸਾਹਿਬ ਬੜਾ इस चीज़ नूं हुम हुमा के सबमिट कर रहे हैं भी हुण क्यों चिट्ठी बाहर आई, जे ये इलैक्शन तो पहला आ जाती फिर इन्होंने कहना सीगा ये चिट्ठी जान के बाहर लियांदी गई है, जान के लिखाई गई है, ये वो मेरा यह मनना भी जे चिट्ठी इलैक्शन तो पहला बाहर आ जाती KP सिंह जी ये जी एविडेंटरी वैल्यू सी वो घट जानी सी, कितने कितने इलैक्शन के राम रौले दे विच ये जिहड़ा अहम मैं फिर कह रहा अहम स्टेटमेंट सी ये गवाच जानी सी। बाकी जितों तक गल हैगी आ बई 2.5 साल इन्हों की भी तो वजारत रही है, 2.5 साल इन्होंने भी तो इस बेअदबी तो बाद राज कीता वा ते उन्हूं जस्टिफाई कर देंगे, जस्टिस जिन्हों न्याय सीगा दवा देंगे। होर मैं इतने इन्होंने बड़ा बड़ा सौखा वा जदों तुसी कोई ईमानदार बंदा कम कर रहा हो जे इन्हां दे विचार ही आस विच कॉन्ट्राडिक्ट ने, जे कुंवर विजय प्रताप नूं इह हथ ठोका कह सकते आ तां उदों दा DGP उदों दा SSP मैं क्यों नहीं कह सकता भी होम मिनिस्टर दा हथ ठोका सीगा, सारा कुछ उन्होंने कहने पर होया। देखो इन्ह चीज़ा पच ना पईए, एक एविडेंस स्ट्रोंग एविडेंस आया वा, इन्होंने आपकी कोई सफाई देनी आ,
ये रिगार्डिंग कोर्ट के हजे फिर रिकॉर्ड होना क्योंकि एक लाइट डाकूमेंट नहीं गा इतने ही इन्हों किसी भी सज़ा नहीं हो जानी कोर्ट में दोबारा वो एग्जामीनेशन होनी है उदो सारा कुछ पूरे एक मैं छोटा ब्रेक लेना ब्रेक तो वापस आवा कि सवाल बहुत सारे है इकबाल सिंह के लिखती इकबालनामे से घमसान क्यों मचा हैगा बालों से सवाल क्यों उठे है बालों से सवाल पहला भी उठे थे हुण दोबारा क्यों उठे हो गए हैं इलैक्शन तो बाद नतीजों तो बाद ये लिखती बयान सामने आने का मतलब है कि है जे अकाली दल कह रहा कि असी कोर्ट में सारा कुछ दसांगे कोर्ट में की दसा जाऊगा सवाल यह भी है ब्रेक तो वापस आकर फिर पूछने की कोशिश करूँगा जरूर हालांकि जवाब मिलना लेगा अभी सवाल को पूछ रहे बड़ा सवाल असं ये पूछ रहे हैं डेरा मुखी को माफ़ी देने का फैसला बादलों का सी इन इल्जामों का सच की है प्रसमनजीत सिंह इस सारे मामले के तुहानू कोई सियासत नज़र आ रही है कि नज़र आ रही है देखो सही सी दसी हो जो दस सकते हो तो नहीं तो कह दी मन नहीं पता नहीं नहीं जिन्ना मैं पता आ उन्ना की दसूंगा मेरी हम सियासत के उत्ते मेरी तो कोई सियासत है नहीं हाँ। जो मैं जिन्नी की गल समझ पैंदी है रोज़ तुहाडे कोल आउंदे आ पढ़दे ले उहदी उह ही गल करूँगा सब तो पहली गल तो बराड़ साहब की गल का जिहड़ा थोड़ा उत्ते कमेंट होना बहुत जरूरी उन्ना दीआं दो ऑब्जेक्शन बड़े स्ट्रोंग आ एक तो यह है कि बयान बाद में आया उदों क्यों नहीं आया जे इहदा मतलब यह इन्हां दा कहिणा कि बयान बाद में लिखाया गया तो पुरानी डेट पाती दूजा है कि कुंवर विजय प्रताप सिंह अकाली दल के पिछे पिया होया तो उन्हें कुछ ना कुछ करना ही है यहोजा इस तरीके जो रणजीत सिंह कमीशन बनिया भी यही हुई सी भी उन्हां दा ही बंदा है यह भी उन्हां दे पिछे पिया इस करके उहदी रिपोर्ट का भी सारा बाइकाट होया जदों वो असैंबली पेश हुई हुण सवाल यह कि गल्लां दे विच किसे हद तक चलो ये तो हुण कोर्टां दा होरनां दा सारिआं दा किसे ना बंदे दा किसे दा बंदे दा किसे नाल लगाओ थोड़ा बहुत जरूर हो भी सकदा सवाल यह कि जिहड़ी मुख गल है कि एक बयान बड़ा जबरदस्त 7-8 पेज दा आया और उहदा जिहड़ा कंटेंट आ उह गलत आ कि ठीक आ इह आ जिहड़ा सारा सवाल कदों आया कदों नहीं आया क्यों हुण रिलीज़ किया उच्च पॉलिटिक्स हो सकती है आपां बराड साहब नाल सहमत आ उदों उहनां नूं लगदा होगा कि नहीं ज़्यादा फायदा हुण ज़्यादा फायदा और बाहर क्यों आया ये अपने आप भी एक सवाल हैगा क्योंकि ये जाना तो कोर्ट के उत्थे सबमिट होया बाहर किवें आया जे आया तो की है गलत आ हुण इहदे च कोई मीडिया दे विच इहनूं डिस्कस करना तो कोई गलत नहीं है सुप्रीम कोर्ट ने किन्नी बारी किया इस करके जिहड़ी तुहाडा सवाल आ कि की इहदे च पॉलिटिक्स आ पॉलिटिक्स मैनू लगता जिहड़ी सारी दी सारी जिहड़ा सारा पंजाब वाकया ही जाणदा क्योंकि किन्नी बारी डिस्कस हो गया वो यही सी कि राम रहीम दीआं वोटां नाल किवें गड्डी जिहड़ी आ थोड़ी ज़्यादा पार लगे और उस दा वो सारा इस बयान दे विच जिहड़ा कहा मैं इन्ना जरूर दस दिंदा उन्होंने कहा कि जिहड़ा बयान पहलां पढ़िया गया उहदे च उहदे माफ़ी मंगी नहीं सी उहने कदे कहा ही नहीं सी मैनूं कहिंदे जदों मैं सवाल उठाया बयान पढ़ गया भी उहने ते कदे कहा ही नहीं गा मैनूं इस गल दा जिहड़ी माफ़ी आ फिर कहिंदे इक होर बयान थोड़ी बहुत टाइप करके उहदे थल्ले उहनां दे दस्तखतां दे फिर दुबारा आ गया मेरे कोल कि इहदे विच आह देखो लिखिया होया कि खेमा दा जाचक शब्द जोड़े गए बिल्कुल दावा कर रहे बिल्कुल बिल्कुल हुण इहदा मतलब यह लगता कि वह सारा ही किसी किस्म का पहला ही प्री प्लैंड उन्हों का कहण का मतलब है कि सुखबीर सिंह बादल प्रकाश सिंह बादल होना वालों ये फैसला से वो तो कह रहे कि फोन आया उन्होंने इंज किया मीटिंग के दौरान ही मतलब ये कि यह फैसला एस जी पी सी तो करवाना है ये उन्हों का मतलब है और उन्होंने जो ये कहा कि मैं दस्तखत नहीं करने उन्होंने कहा उन्होंने यह कहा गया कि देखो जो दस्तखत नहीं करने तो ताड़ी ये पोस्ट भी जाऊगी तो ताड़ा परिवार भी फिर तुम देखो ये रिजल्ट की निकलते हूँ यह गल् जे एडे वड्डे पद्धर से एक लिखती बंदा कह रहा कल उन्होंने टीवी के उ आके कहा कि आई स्टैंड बाई दिस स्टेटमेंट कि मैनू कोई यहोजी गल नहीं है जो बयान है वह बिल्कुल ठीक है मेरे बयान हुण कोर्ट च कल नू पिछे हट जाते की गल हो जाती वह गल अलग है जे वह अज भी कल तक भी ज्ञानी इकबाल सिंह हुण ये कह रहे हैं कि जो ये तुहाडे कोल चिट्ठी आई है बिल्कुल ठीक है तो मेरा ख्याल जवाब असल में बहस उन्हां सवालों की होनी चाहिए जिहड़े अंदर आ वो सारी कौमली समुचे पंजाब लई साडे इत्थे आपस में सद्भावना लई बड़े जरूरी सवाल ठीक है ब्राट साहब एक सवाल का जवाब दे सकते तुसीं एक जिहड़ा ज्ञानी इकबाल सिंह खरा ने दावा किया कि खिमा का जाचक शब्द जोड़िया गया है इस से अकाली दल कोई सवाई देना चाहूगा यही जिम हू बहू स्क्रिप्ट पहला वाली चिट्ठी भी लिखी गई थी जिहड़ी कांग्रेसी मंत्री के घरे बह के लिखी थी और सारा कुछ फोटो दे रही सारा कुछ मन गए थी उन्होंने कहता ਜਿਹੜਾ ਤੁਹਾਡੇ ਤੇ ਇਲਜ਼ਾਮ ਇਹ ਹੈਗਾ ਕਿ ਤੁਸੀਂ ਇਸ਼ਤਿਹਾਰ ਲਾਏ ਆ ਡੇਰਾ ਮੁਖੀ ਦੀ ਮਾਫੀਨਾਮੇ ਤੋਂ ਬਾਅਦ ਉਹਨਾਂ ਇਸ਼ਤਿਹਾਰਾਂ ਤੇ ਕੀ ਸਫਾਈ ਦੇਣਾ ਚਾਹੂਗਾ ਅਕਾਲੀ ਦਲ ਤੇ ਦੂਜੀ ਗੱਲ ਆ ਜਿਹੜੇ 90-92 ਲੱਖ ਦਾ ਤੁਹਾਡੇ ਤੇ ਇਲਜ਼ਾਮ ਲੱਗਦਾ ਪਿਆ ਹੈਗਾ ਉਹਨਾਂ ਦੀ ਭਰਪਾਈ ਕਿਵੇਂ ਹੋਊਗੀ ਮੇਰੀ ਇਹ ਬੇਨਤੀ ਹੈ ਪਹਿਲੀ ਗੱਲ ਤਾਂ ਤੁਸੀਂ ਸਾਡੇ ਵੱਲੀ ਨੂੰ ਹੀ ਗੱਲ ਸਾਰੀ ਉਠਾਈ ਜਾਂਦੇ ਹੋ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ ਮਾਫੀ ਦਾ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ ਵਾਪਸ ਲੈਣ ਦਾ ਔਰ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਹੁੰਦੀ ਆ ਉਹਦੇ ਪ੍ਰਤੀ ਜੋ ਕੁਛ ਕਰਨਾ ਹੁੰਦਾ ਉਹ ਕਰਦੇ ਆ
ਪਹਿਲਾਂ ਤੋਂ ਹੀ ਕਰਦੇ ਆ, ਹੁਣ ਵੀ ਕਰਦੇ ਆ, ਉਦੋਂ ਵੀ ਕਰਦੇ ਆ, ਜਦੋਂ ਗਿਆਨੀ ਇਕਬਾਲ ਸਿੰਘ ਜੀ 350 ਮੀਟਿੰਗਾਂ ਅਟੈਂਡ ਕਰਕੇ ਗਏ ਉਦੋਂ ਵੀ ਕਰਦੇ ਰਹੇ ਆ। ਔਰ ਮੈਂ ਚਲੋ ਉਹਨਾਂ ਗੱਲਾਂ 'ਚ ਕਿੰਤੂ ਪ੍ਰੰਤੂ ਨਹੀਂ ਕਰਦੇ, ਇੱਕ ਗੱਲ। ਦੂਜੀ ਗੱਲ, ਅੱਜ ਦੀ ਸਥਿਤੀ, ਉਹਨਾਂ ਦਾ ਬੇਟੇ ਦਾ ਦਾਰੂ ਪੀਂਦੇ ਫੜੇ ਜਾਣਾ, ਸਿਗਰਟ ਪੀਂਦੇ ਫੜੇ ਜਾਣਾ, ਔਰ ਹੋਰ ਉਹਨਾਂ ਦੇ ਘਰੇਲੂ ਪਰਿਵਾਰਕ ਝਗੜੇ, ਉਹਨਾਂ ਦੀ ਇੱਕ ਵਾਈਫ ਨਹੀਂ ਆ ਕੇ ਸ਼ਿਕਾਇਤ ਕੀਤੀ, ਤਾਂ ਮਾਨਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਮੇਟੀ ਨੂੰ ਆਗਰਾ ਕੀਤਾ ਕਿ ਆਹ ਦੇਖੋ ਇਸ ਕਿਸਮ ਦੀ ਗੱਲ ਨਹੀਂ ਹੋ ਸਕਦੀ, ਤਾਂ ਉਹਨਾਂ ਨੇ ਚਲੋ ਕਾਰਵਾਈ ਕੀਤੀ ਹੈ। ਹੁਣ ਰਹੀ ਗੱਲ ਕੁਲਤਾਰ ਸਿੰਘ ਸੰਧਵਾਂ ਸਾਹਿਬ ਦੀ, ਮਾਫ਼ੀ ਚਾਹੁੰਦਾ ਮੈਂ, ਕਿਉਂਕਿ ਜਿਹੜਾ ਬੰਦਾ ਇਸ ਦੁਨੀਆ 'ਚ ਨਾ ਹੋਵੇ ਉਹਦੇ ਬਾਰੇ ਕੋਈ ਗੱਲ ਕਰੇ ਚੰਗੀ ਨਹੀਂ ਲੱਗਦੀ, ਪਰ ਇਹਨਾਂ ਨੇ ਬੜੀ ਬੇਬਾਕੀ ਜੀ ਨਾਲ ਅਤੇ ਆਰਾਮ ਨਾਲ ਹੀ ਕਹਿਤਾ, ਕਹਿੰਦੇ ਵੀ ਉਹਨਾਂ ਨੇ ਤਾਂ ਇਮਾਰਤ ਢਾਈ ਸੀ, ਮੈਨੂੰ ਪਤਾ ਹੈ ਤੁਹਾਡੇ 'ਚ ਰਿਸ਼ਤੇ 'ਚੋਂ ਲੱਗਦੇ ਚਾਚਾ ਜੀ ਸੀ, ਉਹਨਾਂ ਨੇ ਲਿਖਤੀ ਹੁਕਮ ਕੀਤੇ ਸੀ, ਤੁਹਾਨੂੰ ਉਹ ਇਮਾਰਤ ਹੀ ਲੱਗਦੀ ਸੀ, ਤਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਢੁਆਤਾ ਸੀ, ਇਸ ਕਰਕੇ ਤੁਹਾਨੂੰ ਉਹ ਲੱਗਣੀ ਹੈ। ਪਰ ਮੇਰੀ ਬੇਨਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਮਾਰਤ ਕਹਿਣਾ, ਪਹਿਲੀ ਗੱਲ ਤਾਂ ਮੈਂ ਤਾਂ ਇਸੇ ਗੱਲ 'ਤੇ ਓਬਜੈਕਟ ਕਰਦਾ, ਔਰ ਤੁਸੀਂ ਇਸ ਗੱਲ ਦੀ ਮਾਫ਼ੀ ਮੰਗਣੀ ਚਾਹੀਦੀ ਹੈ, ਬੀਂਗੇ ਇੱਕ ਅੰਮ੍ਰਿਤਧਾਰੀ ਸਿੱਖ ਹੋਣ ਦੇ ਨਾਤੇ ਤੁਸੀਂ ਉਹਨੂੰ ਇਮਾਰਤ ਸਾਧਦੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੁਸੀਂ ਇਮਾਰਤ ਪੇਸ਼ ਕਰਦੇ ਹੋ ਜਾਂ ਉਹਨਾਂ 'ਤੇ 100 ਗੱਲਾਂ ਹੋਰ ਤਰ੍ਹਾਂ ਦੀਆਂ ਉਠਾਉਂਦੇ ਹੋ, ਤਾਂ ਫਿਰ ਤਾਂ ਮੇਰਾ ਖਿਆਲ ਹੈ ਸਾਡੀ ਕੋਈ ਗੱਲ ਰਹੀ ਨਹੀਂ ਜਾਂਦੀ, ਫਿਰ ਤਾਂ ਤੁਸੀਂ ਕੱਲ੍ਹ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਹੋਰ ਚੀਜ਼ ਕਹਿ ਦਿਓਗੇ। ਇਸ ਕਰਕੇ ਮੈਂ ਇਹ ਗੱਲ ਸੰਧਵਾਂ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਦੇ ਲਫ਼ਜ਼ ਵਾਪਸ ਲੈਣ, ਇਮਾਰਤ ਵਾਲੇ ਇਹ ਗੱਲ ਇਹਨਾਂ ਦੀ ਠੀਕ ਨਹੀਂ। ਆਪਦੇ ਸ਼ਬਦ ਵਾਪਸ ਲੈਣਾ ਚਾਹੁੰਦੇ ਤੁਸੀਂ? ਮੈਂ ਇੱਕੋ ਗੱਲ ਕਰਨੀ ਚਾਹੁੰਦਾ, ਕਾਂਗਰਸ ਪਾਰਟੀ ਦਾ ਉਹ ਮੈਂਡੇਟ ਨਹੀਂ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਸ ਤੋਂ ਅੱਗੇ ਜਾ ਕੇ ਮੇਰੀ ਗੱਲ ਵਿੱਚ ਰਹਿ ਗਈ ਸੀ, ਇਹਨਾਂ ਨੇ ਤਾਂ ਸਿਧਾਂਤਾਂ ਨੂੰ ਹੀ ਥੱਲੇ ਕਰਤਾ, ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਥੱਲੇ ਲਿਆਂਦਾ, ਇਹਨਾਂ ਨੇ ਜਿਹੜੇ ਉੱਥੋਂ ਦੇ ਜਥੇਦਾਰ ਸਾਹਿਬਾਨ ਹੈ ਜਿਨ੍ਹਾਂ ਦੇ ਹੁਕਮ 'ਤੇ ਸਾਰੀ ਕੌਮ ਝੁਕਦੀ ਹੈ, ਉਹਨਾਂ ਤੇ ਸਵਾਲ ਖੜੇ ਕਰਨ ਲੱਗਾ। ਐਡਾ ਵੱਡਾ ਨੁਕਸਾਨ ਇਹਨਾਂ ਤੇ ਸਵਾਲ ਚੁੱਕ ਸਕਦੇ ਹੋ ਸਿਧਾਂਤਾਂ ਨੂੰ ਮਾਰੇ, ਐਡਾ ਵੱਡਾ ਨੁਕਸਾਨ, ਜੋ ਮਰਜ਼ੀ ਇਲਜ਼ਾਮ ਲਾਓ, ਐਡਾ ਵੱਡਾ ਨੁਕਸਾਨ ਸੰਧਵਾ ਜਿਹੜਾ ਸਵਾਲ ਇਹਨਾਂ ਨੇ ਚੁੱਕਿਆ ਮਿਸਟਰ ਬਰਾੜ ਨੇ, ਕਿ ਤੁਸੀਂ ਆਪਦੇ ਸ਼ਬਦ ਵਾਪਸ ਲੈਣਾ ਚਾਹੁੰਦੇ ਹੋ ਕਿ ਨਹੀਂ? ਜੇ ਕਿਸੇ ਸਿੱਖ ਨੂੰ ਮੇਰੀ ਗੱਲ ਦਾ ਮਾੜਾ ਲੱਗਿਆ ਤਾਂ ਮੈਂ ਬਿਲਕੁਲ ਮਾਫ਼ ਵਾਪਸ ਲੈਂਦਾ, ਪਰ ਮੈਂ ਕਹਿੰਦਾ ਵੀ ਕਾਂਗਰਸ ਜਿੰਦਾ ਗੁਨਾਹ ਕਾਂਗਰਸ ਨੇ, ਉਹ ਯਾਰ ਉਹਨਾਂ ਉਹ ਸਾਡੇ ਹੱਕਾਂ ਦੀ ਤਰਜਮਾਨੀ ਨਹੀਂ ਕਰਦੇ ਕਾਂਗਰਸ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੇ ਲੋਕ ਇਹ ਸਮਝਦੇ ਸੀ ਵੀ ਇਹ ਸਿੱਖਾਂ ਦੇ ਹੱਕਾਂ ਦੀ ਤਰਜਮਾਨੀ ਕਰਨਗੇ। ਮੈਂ ਹੁਣ ਇਸ ਤੋਂ ਅੱਗੇ ਕਹਿੰਦਾ, ਬਹੁਤ ਡਿਸਕਸ ਕਰ ਲਿਆ ਸਾਰੀ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਨੂੰ, ਮੈਂ ਕਹਿੰਦਾ ਵੀ ਇਹਨਾਂ ਤੋਂ ਛਡਾ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੁਣ ਇਹਨਾਂ ਨੇ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਤੀ, ਕਹਿੰਦੇ ਉਹ ਇਸ਼ਤਿਹਾਰ ਉਹਨਾਂ ਨੇ ਦਿੱਤੇ, ਉਹਦੇ ਮੈਂਬਰ ਤਾਂ ਤੁਹਾਡੇ ਬੈਠੇ ਆ, ਉਹ 92 ਲੱਖ ਰੁਪਇਆ ਕਿੱਥੋਂ ਆਇਆ? ਇੱਕ ਗੱਲ, ਮਤਲਬ ਉਹ ਜਿਹੜੀ ਸੰਗਤ ਬੈਠੀ ਸੀ, ਤੁਸੀਂ ਫਿਲਮ ਦੇ ਪੋਸਟਰਾਂ ਤੇ ਤੁਸੀਂ ਪੁਲਿਸ ਬਿਠਾਤੀ ਉਹਦੀ ਪੋਸਟਰਾਂ ਦੀ ਰਾਖੀ ਕਰਨ ਵਾਸਤੇ, ਤੇ ਜਿਹੜੀ ਸੰਗਤ ਇਨਸਾਫ ਮੰਗਦੀ ਸੀ ਉਹ ਤੇ ਗੋਲੀਆਂ ਚਲਵਾਈਆਂ, ਸਿੰਘਾਂ ਨੂੰ ਸ਼ਹੀਦ ਕਰਾਇਆ, ਕਮਾਲ ਦੀ ਗੱਲ ਹੈ। ਔਰ ਮੈਨੂੰ ਇੱਕ ਗੱਲ ਦੱਸ ਦਿਓ, ਇੱਕ ਡਾਕੂਮੈਂਟ ਦਿਖਾ ਦਿਓ ਜਿਹਦੇ ਤੇ ਉਹਨਾਂ ਨੇ ਆਪਦੇ ਸਾਈਨ ਕੀਤੇ ਹੋਣ ਵੀ ਹਮਲਾ ਹੋ ਜਾਏ, ਲਿਆਓ। ਕੋਈ ਨਹੀਂ, ਤੁਹਾਡੀ ਜੁੱਤੀ ਤੇ ਮੇਰਾ ਸਿਰ, ਬੀਂਗੇ ਰਾਸ਼ਟਰਪਤੀ ਉਹਨਾਂ ਨੇ ਆਗਿਆ ਦਿੱਤੀ ਹੈ, ਮੈਂ ਨਾ ਬੀਂਗੇ ਰਾਸ਼ਟਰਪਤੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਰਿਕਾਰਡ ਲਿਆ ਦਾਂਗੇ, ਲਿਆਓ ਲਿਆ ਦਾਂਗੇ, ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਤੁਸੀਂ ਤਾਂ ਮਾਫੀ ਵੀ ਨੂੰ ਨਹੀਂ ਮੰਨਦੇ। ਇੱਕ ਮਿੰਟ ਸਮਾਂ, ਮੈਂ ਤੁਹਾਡੇ ਚ ਬੋਲਿਆ ਨਹੀਂ, ਮੈਨੂੰ ਥੋੜੀ ਅੱਧੀ ਗੱਲ ਰਹਿ ਗਈ ਜਵਾਬ ਦੇਣ, ਮੈਨੂੰ ਹੁਣ ਗੱਲ ਪੂਰੀ ਕਰਨੀ ਹੈ, ਮੈਨੂੰ ਲੱਗਦਾ ਤੁਹਾਡੇ ਸਵਾਲ ਜਵਾਬ ਪੂਰੇ ਹੋ ਗਏ, ਆਪਾਂ ਡਿਬੇਟ ਤੋਂ ਪਾਸੇ ਨਾ ਹੋਈਏ, ਗੱਲ ਮਾਫੀ ਤੇ ਹੀ ਆਉਂਦੇ ਆ ਵੀ ਹੋਰ ਕਿਸੇ ਪਾਰਟੀ ਨੂੰ ਕਿਹੜੀ ਨੂੰ ਫਾਇਦਾ ਹੋਣਾ ਸੀ ਉਹਨੂੰ ਮਾਫੀ ਦੇਣ ਦਾ ਵੀ ਦੱਸੋ। ਚਲੋ ਠੀਕ ਹੈ, ਮੈਂ ਸਵਾਲ ਤੇ ਆ ਰਿਹਾ ਕੁਲਤਾਰ ਸਿੰਘ, ਮੇਰੀ ਇਹ ਬੇਨਤੀ ਹੈ ਕਿ SGPC ਤੇ ਕਬਜ਼ੇ ਦੀ ਗੱਲ ਕਰਦੇ ਆ, ਕਾਂਗਰਸ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਇਹ ਕਾਂਗਰਸ ਦੀ ਬੀ ਟੀਮ ਹੈ, ਰਲ ਕੇ ਕਰੂਗੀ। ਇੱਕ ਹਾਂ, ਮੈਂ ਇਹਨਾਂ ਦੀ ਇੱਕ ਅਰਦਾਸ ਸ਼ਾਮਿਲ ਹੁੰਦਾ, ਜਿਹੜੀ ਸੰਧਵਾਂ ਸਾਹਿਬ ਨੇ ਸ਼ਬਦ ਬੋਲੇ ਆ ਕਿ ਜਿਸ ਨੇ ਵੀ ਗਲਤੀ ਕੀਤੀ ਉਹਦਾ ਕੱਖ ਨਾ ਰਹੇ। ਮੈਂ ਵੀ ਅਰਦਾਸ ਕਰਦਾ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਜਿਹਦੀ ਵੀ ਗਲਤੀ ਹੈਗੀ ਜਾਂ ਜਿਹੜਾ ਗਲਤੀ ਦੇ ਵਿੱਚ ਸ਼ਾਮਿਲ ਵੀ ਹੈਗਾ ਜਾਂ ਜਿਹੜਾ ਉਹਦੇ 'ਤੇ ਸਿਆਸਤ ਵੀ ਕਰਦਾ, ਉਹਦਾ ਕੱਖ ਨਾ ਰਹੇ, ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਇਹਨਾਂ ਨਾਲ ਸ਼ਾਮਿਲ ਹੋਣ ਦੀ। ਬਾਬਾ ਜੀ ਸਾਰੇ ਲੋਕਾਂ ਦਾ ਨਾ ਧਿਆਨ ਤੁਹਾਡੇ 'ਤੇ ਆ, ਤੁਸੀਂ ਵੱਡਾ ਦਾਅਵਾ ਕਰਕੇ ਚੋਣਾਂ ਦੇ ਵਿੱਚ ਪ੍ਰਚਾਰ ਕਰਕੇ ਸਾਰਾ ਕੁਝ ਆਏ ਸੀਗੇ, ਤੁਸੀਂ 3-4 ਚੋਣਾਂ ਟਪਾਤੀਆਂ ਇਸ ਮੁੱਦੇ ਨੂੰ ਅੱਗੇ ਵਧਾ ਕੇ, ਹੋਰ ਕਿਹੜੀ ਚੋਣ ਲੜਨੀ ਹੈ ਇਸ ਮੁੱਦੇ 'ਤੇ? ਇਹ ਕੋਈ ਮੁੱਦੇ 'ਤੇ ਚੋਣ ਨਹੀਂ, ਕੋਈ ਕੁਛ ਨਹੀਂ, ਇਹ ਇੱਕ ਧਾਰਮਿਕ ਇਸ਼ੂ ਆ, ਜਿੱਥੇ ਤੱਕ ਧਰਮ ਦੀ ਗੱਲ ਆ, ਧਾਰਮਿਕ ਇਸ਼ੂ ਨੂੰ ਵਰਤਿਆ ਜਾ ਰਿਹਾ ਨਾ, ਕੋਈ ਵਰਤਿਆ ਨਹੀਂ ਜਾ ਰਿਹਾ ਬਾਬਾ ਜੀ, ਮੈਂ ਲੋਕਾਂ ਦੇ ਸਵਾਲ ਕਰਦਾ। ਨਹੀਂ, ਕੋਈ ਵਰਤਿਆ ਨਹੀਂ ਜਾ ਰਿਹਾ, ਦੇਖੋ ਤੁਸੀਂ ਮੇਰੀ ਗੱਲ, ਇਹਨੂੰ ਦੂਜੇ ਪਾਸੇ ਨਾ ਜਿਹੜੀ ਪਿਕਚਰ ਹੈ, ਜਿਹੜਾ ਇਹਦੇ ਪਿਛੋਕੜ ਕੀ ਹੈ, ਇਹਨਾਂ ਦੀ ਸੱਚੇ ਸੌਦੇ ਵਾਲੇ ਨਾਲ ਕੀ ਸਾਂਢ ਗਾਂਢ ਆ ਅਕਾਲੀ ਦਲ ਦੀ, ਇਹ ਲੋਕ ਵੀ ਜਾਣਦੇ ਨੇ। ਇਹ ਕਿਸ ਲਈ ਕੀਤਾ ਗਿਆ? ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਪਿਛੋਕੜ ਕੀ ਹੈ, ਇਹਨਾਂ ਦੀ ਸੋਚ ਅੱਜ ਉਹ ਸਾਰਾ ਕੁਝ ਸਾਂਝ ਤੁਹਾਡੀ ਵੀ ਰਹੀ ਹੈ, ਕਾਂਗਰਸ ਦੀ ਵੀ ਸਾਂਝ ਰਹੀ ਹੈ।
ਮੈਨੂੰ ਹੁਣ ਨਹੀਂ ਪਤਾ ਅੱਜ ਦਾ ਤਰੀਕ ਦਾ ਨਹੀਂ ਪਤਾ ਨਹੀਂ ਅੱਜ ਦੀ ਤਰੀਕ ਦਾ ਨਹੀਂ ਪਤਾ ਸਾਹ ਤੁਹਾਡੀ ਵੀ ਰਹੀ ਆ ਇਹ ਡੈਚੀ ਚੱਕ ਕੇ ਤੁਸੀਂ ਵੀ ਗਏ ਸੀ ਉੱਥੇ ਇਹ ਤਾਂ ਲੋਕਾਂ ਦੇ ਸਾਹਮਣੇ ਆ ਲੋਕ ਜਾਣਦੇ ਨੇ ਅਸਲੀਅਤ ਕੀ ਹੈ ਉਹ ਸਾਰਾ ਘਟਨਾਕ੍ਰਮ ਦੇ ਪਿੱਛੇ ਕੀ ਆ ਇੱਕ ਅਕਾਲੀ ਦਲ ਦਾ ਲਾਲਚ ਕੀ ਛੁਪਿਆ ਹੋਇਆ ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਤੇ ਅੱਜ ਮੈਂ ਸਮਝਦਾ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਆ ਉਹਨੇ ਸੱਚ ਦਾ ਸੱਚ ਸਾਹਮਣੇ ਲਿਆ ਰਿਹਾ ਤੇ ਉਹ ਜੋ ਸਾਹਮਣੇ ਆ ਰਿਹਾ ਉਹਨੂੰ ਹੁਣ ਦੇਣਾ ਚਾਹੀਦਾ ਹਰਿਆਣਾ ਦੇ ਵਿੱਚ ਸੁਨਾਰੀਆ ਜੇਲ੍ਹ ਵਿੱਚ ਜਾਂਦੇ ਆ ਡੇਰਾ ਮੁਖੀ ਦੀ ਪੁੱਛਗਿੱਛ ਦੇ ਲਈ ਪ੍ਰੋਡਕਸ਼ਨ ਵਾਰੰਟ ਦੇ ਲਈ ਕਿ ਉਹਨਾਂ ਦੇ ਕਦਮ ਦੇ ਨਾਲ ਸਰਕਾਰ ਖੜੀ ਸੀ ਜਾਂ ਨਹੀਂ ਬਾਬਾ ਜੀ ਮੈਂ ਸਰਕਾਰ ਦੇ ਫੈਸਲੇ ਨਹੀਂ ਲੈਂਦਾ ਮੈਂ ਪਾਰਟੀ ਦਾ ਜਨਰਲ ਸੈਕਟਰੀ ਛੋਟਾ ਜਿਹਾ ਬ੍ਰੇਕ ਲੈਣਾ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਇਕਬਾਲੀਆ ਬਿਆਨ ਕਿਉਂ ਕਮਸਾਨ ਸਵਾਲ ਬਹੁਤ ਸਾਰੇ ਹੈਗੇ ਆ ਸਾਰੇ ਸਵਾਲਾਂ ਦਾ ਜਵਾਬ ਇਸ ਡਿਬੇਟ ਵਿੱਚ ਨਹੀਂ ਮਿਲਣ ਕਿ ਮੈਂ ਇਹ ਗੱਲ ਇਸ ਮੰਚ ਤੋਂ ਦਾਅਵੇ ਨਾਲ ਕਹਿ ਰਿਹਾ ਪਰ ਸਵਾਲ ਪੁੱਛਾਂਗੇ ਜ਼ਰੂਰ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਕਮਸਾਨ ਸਵਾਲ ਕਿਉਂ ਪੁੱਛ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਡੇਰਾ ਮੁਖੀ ਨੂੰ ਮਾਫ਼ੀ ਦੇਣ ਦਾ ਫੈਸਲਾ ਬਾਦਲਾਂ ਦਾ ਸੀ ਇਹਨਾਂ ਇਲਜ਼ਾਮਾਂ ਦਾ ਸੱਚ ਕੀ ਹੈ ਜਾਣਦੇ ਹੋ ਤੁਸੀਂ ਬੁੱਟਾ ਸਿੰਘ ਬਰਾ ਬਿਲਕੁਲ ਬਿਲਕੁਲ ਕੇਪੀ ਸਿੰਘ ਜੀ ਅਸੀਂ ਵੀ ਇਸੇ ਫਿਜ਼ਾ ਦੇ ਵਿੱਚ ਸਾਹ ਲੈਂਦੇ ਹਾਂ ਅਸੀਂ ਵੀ ਇਸੇ ਪੰਜਾਬ 'ਤੇ ਰਹਿੰਦੇ ਹਾਂ ਸਾਨੂੰ ਵੀ ਗੁਰੂ ਗ੍ਰੰਥ ਸਾਹਿਬ ਨਾਲ ਵਕੀਲ ਵੀ ਹੋ ਬੁੱਟਾ ਸਿੰਘ ਬਰਾਗੀ ਨਾਲ ਵਕੀਲ ਵੀ ਹੋ ਕੁੰਵਰ ਵਿਜੇ ਪ੍ਰਤਾਪ ਸਿੰਘ ਜਦੋਂ ਸੁਨਾਰੀਆ ਜੇਲ੍ਹ ਵਿੱਚ ਜਾਂਦੇ ਆ ਕੀ ਉਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਪੂਰੀਆਂ ਸੀ ਜਿਹੜਾ ਡੇਰਾ ਮੁਖੀ ਨੂੰ ਉੱਥੇ ਪੁੱਛ ਕੇ ਜਾਂਦੇ ਮੈਨੂੰ ਲੱਗਦਾ ਵਾ ਵੀ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਕੋਲੇ ਜੇ ਪੂਰੀਆਂ ਚੀਜ਼ਾਂ ਹੁੰਦੀਆਂ ਐਸ ਪਰ ਲਾਅ ਉਹਨਾਂ ਨੂੰ ਕੋਈ ਵੀ ਨਹੀਂ ਰੋਕ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਕੁੰਵਰ ਵਿਜੇ ਪ੍ਰਤਾਪ ਨੂੰ ਪਤਾ ਨਹੀਂ ਸੀ ਜਾਂ ਜਾਣ ਬੁੱਝ ਕੇ ਇਹ ਪਤਾ ਨਹੀਂ ਦਿੱਤਾ ਗਿਆ ਇਹ ਕੁੰਵਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਨੇ ਪਰ ਜਿੱਥੋਂ ਤੱਕ ਉਹਨਾਂ ਦੇ ਇਸ ਮਾਮਲੇ ਤੇ ਤੁਸੀਂ ਕਿਉਂ ਨਹੀਂ ਜਵਾਬ ਮੈਂ ਦੱਸ ਰਿਹਾ ਸਰ ਕਿਉਂਕਿ ਤੁਸੀਂ ਸਾਰੇ ਲੋਕ ਸਿਆਸਤ ਕਰਦੇ ਹੋ ਇਸ ਮੁੱਦੇ ਮੈਂ ਦੱਸ ਰਿਹਾ ਜਿੱਥੋਂ ਤੱਕ ਉਹਨਾਂ ਦੇ ਇੰਟੈਲੈਕਟ ਤੇ ਸਵਾਲ ਆ ਜਿੱਥੋਂ ਤੱਕ ਉਹਨਾਂ ਦੀ ਲੀਗਲ ਨੌਲੇਜ ਤੇ ਸਵਾਲ ਆ ਮੈਨੂੰ ਕੋਈ ਕੁੰਤੀ ਪਰੰਤੀ ਨੂੰ ਉਹਨਾਂ ਨੂੰ ਬਿਲਕੁਲ ਪਤਾ ਕਿਤੇ ਨਾ ਕਿਤੇ ਸਰਕਾਰ ਦੀ ਹੀ ਨਾਕਾਮੀ ਰਹੀ ਆ ਵੀ ਉਹਨਾਂ ਨੂੰ ਪੂਰਾ ਤਿਆਰ ਕਰਕੇ ਜਾਂ ਪੂਰਾ ਡਾਕੂਮੈਂਟ ਪੂਰੀਆਂ ਪਰਮਿਸ਼ਨਾਂ ਤਹਿਤ ਉੱਥੇ ਨਹੀਂ ਭੇਜਿਆ ਉਹ ਜਾ ਸਕਦੇ ਆ ਕਿਤੇ ਵੀ ਜਾ ਸਕਦੇ ਆ ਪਰਮਿਸ਼ਨ ਲੈ ਕੇ ਕਿਸੇ ਵੀ ਚੀਜ਼ ਨੂੰ ਜਦੋਂ ਮੈਟਰ ਉਹ ਇਨਵੈਸਟੀਗੇਟ ਕਰ ਰਹੇ ਆ ਜਿੱਥੋਂ ਤੱਕ ਗੱਲ ਹੈਗੀ ਆ ਬਈ ਇਨਸਾਫ ਦੀ ਮੈਨੂੰ ਲੱਗਦਾ ਵੀ ਦੇਖੋ ਹੁਣ ਵੀ ਢਾਈ ਤਿੰਨ ਸਾਲ ਹੋ ਚੱਲੇ ਆ ਜਿਹੜੇ ਵਾਅਦੇ ਤੇ ਦਾਅਵੇ ਕਰਕੇ ਮੌਜੂਦਾ ਸਰਕਾਰ ਹੋਂਦ ਵਿੱਚ ਆਈ ਸੀਗੀ ਇਹਨਾਂ ਨੇ ਵੀ ਉਹ ਵਾਅਦੇ ਤੇ ਦਾਅਵਿਆਂ ਨੂੰ ਬੋਰ ਨਹੀਂ ਪਿਆ ਇਹਨਾਂ ਨੇ ਵੀ ਆਪਦੀਆਂ ਜਿਹੜੀਆਂ ਕਸਮਾਂ ਵਾਅਦੇ ਸੀ 6-6 ਮਹੀਨਿਆਂ ਦੀਆਂ ਸੌਹਾਂ ਖੇਤੀਆਂ ਸੀ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਹਾਲਾਂਕਿ ਆ ਚੁੱਪ ਨੇ ਉਹ ਪੂਰੀਆਂ ਨਹੀਂ ਹੋਈਆਂ ਤਾਂ ਮੈਂ ਕਹਿੰਦਾ ਗਿਆਨੀ ਜੀ ਨਹੀਂ ਹਰੇਕ ਹੀ ਇਸ ਲੈਵਲ ਦਾ ਬੰਦਾ ਜਾਂ ਜਿਹੜਾ ਵਾਕਿਆ ਹੀ ਉਸ ਚੀਜ਼ ਨਾਲ ਦਿਲੋਂ ਜੁੜਿਆ ਹੋਇਆ ਵਾ ਉਹਦਾ ਇੱਕ ਗੁਬਾਰ ਫੁੱਟਣਾ ਸੁਭਾਵਿਕ ਵੀ ਹਜੇ ਤੱਕ ਨਿਆਂ ਨਹੀਂ ਮਿਲ ਰਿਹਾ ਤੇ ਤਾਂ ਕਰਕੇ ਉਹਨਾਂ ਨੇ ਸਾਰਾ ਕੁਝ ਪਬਲਿਕ ਡੋਮੇਨ 'ਚ ਰੱਖਿਆ ਤੁਸੀਂ ਸਾਰਿਆਂ ਨੇ ਜਥੇਦਾਰਾਂ ਤੇ ਸਵਾਲ ਚੁੱਕੇ ਸੀਗੇ ਪੰਜ ਸਿੰਘ ਸਭਾਨਾ ਤੇ ਤੁਸੀਂ ਸਾਰਿਆਂ ਨੇ ਸਵਾਲ ਚੁੱਕੇ ਸੀ ਅੱਜ ਗਿਆਨੀ ਇਕਬਾਲ ਸਿੰਘ ਤੁਹਾਨੂੰ ਵਧੀਆ ਕੋਈ ਲੱਗਦਾ ਕੇਪੀ ਸਿੰਘ ਜੀ ਕੋਈ ਵੀ ਨਿਆਇਕ ਪ੍ਰਣਾਲੀ ਦੇ ਵਿੱਚ ਨਿਆਂ ਦੀ ਮਦਦ ਕਰਦਾ ਵਾ ਉਸ ਘਰੋਣੇ ਜੁਰਮ ਨੂੰ ਉਜਾਗਰ ਕਰਨ ਲਈ ਸਜ਼ਾਵਾਂ ਦੇਣ ਲਈ ਪੂਰੇ ਹੁੰਦਾ ਸਾਨੂੰ ਵਧੀਆ ਲੱਗਦਾ ਤੁਹਾਨੂੰ ਗਿਆਨੀ ਗੁਰਮਤ ਸਿੰਘ ਵਧੀਆ ਲੱਗਦੇ ਆ ਉਦੋਂ ਤੱਕ ਵਧੀਆ ਲੱਗਦੇ ਆ ਜਿੰਨਾ ਜਦੋਂ ਤੱਕ ਮੈਂ ਉੱਥੇ ਹੀ ਆ ਰਿਹਾ ਇਹਨਾਂ ਦੀ ਸਟੇਟਮੈਂਟ ਇਹਨੂੰ ਕੋਈ ਫਾਈਨਲ ਸਟੇਟਮੈਂਟ ਨਹੀਂ ਫਾਈਨਲ ਐਵੀਡੈਂਸ ਨਹੀਂਗਾ ਇਹ ਕੋਰਟ ਵਿੱਚ ਰਿਕਾਰਡ ਹੋਣੀ ਆ ਜੇ ਗਿਆਨੀ ਜੀ ਉਦੋਂ ਕੋਰਟ ਵਿੱਚ ਜਿਸ ਹਿਸਾਬ ਨਾਲ ਉਹਨਾਂ ਨੇ 8 ਪੇਜਾਂ ਦੀ ਲਿਖੀ ਆ ਇਹ ਹਿਸਾਬ ਨਾਲ ਸਬਮਿਟ ਕਰਦੇ ਆ ਤਾਂ ਵਾਕਿਆ ਹੀ ਉਹ ਇੱਕ ਮੈਨੂੰ ਲੱਗਦਾ ਸਲੰਘਾ ਜੋ ਕੰਮ ਕਰ ਰਹੇ ਆ ਬਾਕੀ ਗੱਲ ਮੈਂ ਹੋਰ ਵੀ ਅੱਗੇ ਕਰਨੀ ਚਾਹੁੰਦਾ ਕਿਉਂਕਿ ਮੈਂ ਕੁਐਸਚਨ ਨੋਟ ਵੀ ਕਰ ਰਿਹਾ ਸੀਗਾ ਜਿਹੜਾ ਮਾਫੀਕਾਰ ਦਾ ਤਰੀਕੇਕਾਰ ਸੀ ਮਾਫੀ ਦੇਣ ਦਾ ਉਹ ਬਿਲਕੁਲ ਐਬਸੋਲੂਟਲੀ ਰੋਂਗ ਸੀਗਾ ਮਾਫੀ ਲੈਣ ਲਈ ਬੰਦਾ ਜਾਂਦਾ ਉੱਥੇ ਜਾਂਦਾ ਅਕਾਲ ਤਖ਼ਤ ਮੈਨੂੰ ਨਹੀਂ ਲੱਗਦਾ ਜੇ ਅਕਾਲ ਤਖ਼ਤ ਸਾਹਿਬ ਆਪਦੀ ਮਰਿਆਦਾ ਅਤੇ ਆਪਦੀ ਹੋਂਦ ਅਤੇ ਆਪਦੀ ਉਹ ਸਰਵ ਉੱਚਤਾ ਮੁਤਾਬਕ ਕੰਮ ਕਰਦਾ ਤਾਂ ਬਿਨਾਂ ਕਿਸੇ ਦੇ ਆਇਆ ਉੱਥੇ ਕਿਸੇ ਨੂੰ ਮਾਫ਼ੀ ਮਿਲ ਜਾਂਦੀ ਜੇ ਉਹ ਪੋਲੀਟੀਕਲੀ ਉਹ ਹਾਵੀ ਸੀ ਕੋਈ ਪਾਰਟੀ ਉਹਨਾਂ 'ਤੇ ਤਾਂ ਹੀ ਇਹੋ ਜਿਹੀ ਤਰੀਕਾਕਾਰ ਅਪਣਾਇਆ ਗਿਆ ਮਾਫ਼ੀ ਦੇਣ ਦਾ ਜਿਹੜਾ ਕਿ ਬਹੁਤ ਨਿੰਦਣਯੋਗ ਆ ਠੀਕ ਹੈ ਰਸਮਜੀਤ ਸਿੰਘ ਇਹ ਮਾਫ਼ੀ 'ਤੇ ਸਵਾਲ ਚੁੱਕਦੇ ਪਏ ਕਿ ਮਾਫ਼ੀ ਦੇਣ ਦਾ ਤਰੀਕਾ ਜਿਹੜਾ ਕਿ ਅਸਲ ਵਿੱਚ ਸਿਧਾਂਤਕ ਤਰੀਕਾ ਜਿਹੜਾ ਹੈਗਾ ਉਸ 'ਤੇ ਸਵਾਲ ਚੁੱਕਿਆ ਜਾਂਦਾ ਬਿਲਕੁਲ ਠੀਕ ਆ ਉਹਨਾਂ ਨੂੰ ਤਾਂ ਹੀਰੋ ਬਣਾਇਆ ਜਾ ਰਿਹਾ ਅੱਜ ਵੀ ਉਹਨੂੰ ਡਿਸਮੈਂਟਲ ਕਰਨ ਦਾ ਕਿਸੇ ਦਾ ਕੋਈ ਨਹੀਂ ਹੈ ਪਤਾ ਨਹੀਂ ਉਹਨੂੰ ਜੇਲ੍ਹ ਦੇ ਅੰਦਰ ਬੀਜੇਪੀ ਨੇ ਕਿੰਨਾ ਕਾਰਨਾ ਕਰਕੇ ਉਹਨਾਂ ਨੇ ਉਦੋਂ ਦਿੱਤਾ ਆ ਕੱਲ ਨੂੰ ਸ਼ਾਇਦ ਅੰਦਰ ਖਾਤੇ ਕੋਈ ਫਿਰ ਦੁਬਾਰਾ ਡੀਲ ਹੋ ਜੇ ਕਿਉਂਕਿ ਮਾਮਲਾ ਚਲੋ ਤੁਸੀਂ ਬੀਜੇਪੀ ਦਾ ਜ਼ਿਕਰ ਕੀਤਾ ਮੈਂ ਇੱਕ ਸਵਾਲ ਕਰਨਾ ਪਰ ਰਸਮਜੀਤ ਸਿੰਘ ਤੁਹਾਨੂੰ ਜਦੋਂ ਗਿਆਨੀ ਇਕਬਾਲ ਸਿੰਘ ਦੇ ਵਿਵਾਦਾਂ ਦਾ ਜ਼ਿਕਰ ਹੁੰਦਾ ਮੀਡੀਆ ਦੇ ਵਿੱਚ ਜ਼ਿਕਰ ਹੋਇਆ ਜਦੋਂ ਪਟਨਾ ਸਾਹਿਬ ਤੋਂ ਖਬਰਾਂ ਆਈਆਂ ਉਦੋਂ ਇਹ ਕਿਹਾ ਗਿਆ ਕਿ ਇਹ ਸੰਘ ਦੇ ਬੰਦੇ ਹੈਗੇ ਆ ਆਰਐਸਐਸ ਨਾਲ ਬਹੁਤ ਨੇੜਤਾ ਹੈਗੀ ਇਹਨਾਂ ਦੀ ਇਸ ਪੂਰੇ ਮਾਮਲੇ ਦੇ ਵਿੱਚ ਸੰਘ ਦਾ ਕੋਈ ਰੋਲ ਤਾਂ ਨਹੀਂ ਲੱਗਦਾ ਦੇਖੋ ਇਹਦੇ ਗੱਲ ਇਹ ਹੁਣ ਮੀਡੀਆ ਦਾ ਇੱਕ ਆਪਣਾ ਕੋਈ ਆਧਾਰ ਹੋਊਗਾ ਕਹਿਣ ਦਾ ਪਰ ਆਪਾਂ ਮੀਡੀਆ ਦਾ ਆਧਾਰ ਨਹੀਂ ਹੈਗਾ ਗਾ ਮੈਂ ਇੱਕ ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਤੁਹਾਨੂੰ ਸਵਾਲ ਕਰ ਰਿਹਾ ਸਮਰਜੀਤ ਸਿੰਘ ਜਥੇਦਾਰ ਗਿਆਨੀ ਇਕਬਾਲ ਸਿੰਘ 'ਤੇ ਇਹ ਇਲਜ਼ਾਮ ਲੱਗਦੇ ਰਹੇ ਆ ਕਿ ਉਹ ਸੰਘ ਦੇ ਨੇੜੇ ਰਹੇ
देखो हम चलो सवाल छोड़ दो, सवाल छोड़ दो, सवाल ना इतफाक रख दो कि जसदार ज्ञानी इकबाल सिंह संघ के नेड़े रहे नहीं मैनू नहीं अपने तौर पर कोई परसनल नॉलेज नहीं है कि उन्होंने कोई उधर अलाइनमेंट है कि नहीं है पर सवाल तो इन्ना है कि जो अकाली दल का वैसे ही आर एस एस ना इन्ने नेड़े का रिश्ता है तो जो ज्ञानी इकबाल सिंह आर एस एस के नेड़े है तो फिर वो की फर्क पैंता मैंने दसो ये तो 24 घंटे 9 मार्च का रिश्ता करते ही है पर मैं एक गल मैं माड़ी जी कहनी मैंने जरूर कह दौ पंजाब की फिजा के अंदर लगातार अपने आप को कांग्रेस भी तो अकाली दल ये पेश करने की कोशिश कर रहे हैं कि साढ़े नालों वड्डा उच्चा सुचा तो पवित्र कोई सिख नहीं तो असी सिखी नूं बचाउण दे इत्थे वड्डे अलंबरदार हैं इस गल की बहस नूं हटा के सिखी नूं कोई खतरा नहीं सिखी नूं मारो ना सिखी बची हुई है सिखी चलती रहेगी तो कितने लोग मुद्दों के उत्ते बहसा आने दिता जाए मैं लगता 24 घंटे असी इस पासे नूं जिहड़ा ज़्यादा बहुत गंभीर सवाल बहुत गंभीर सवाल है चंजी बराड़ ये जिहड़ा प्रसम मजीत सिंह जिहड़ा सवाल चुक रहे हैं इहो जी पॉलिटिक्स है जिहड़ी पंजाब दे विच क्रिएट की जा रही है कि किसी होर मुद्दे का जिक्र ना हो पंथक एजेंडे की गल हो सिख इशूज़ की गल हो बाकी इशूज़ की गल ना हो चंजी बराड़ देखो मैं दो बेनती है सब तो पहले तो प्रोफेसर साहब की एक गल तो मैं थोड़ा इतराज हैगा इन्होंने सीधे तौर पर आर एस एस का नाम लिया आर एस एस जिहड़ा हैगा साडा समझौता बीजेपी नाल है बीजेपी के पिछे आर एस एस की करती है साडा कोई उहदे नाल लेना देना नहीं ना कोई सानू प्रभावित कर सकती है मैं बड़े स्पष्ट शब्दों च कहना यानी इकबाल सिंह दी आर एस एस नाल नेड़ता है सानू नहीं पता गा सानू जिस वेले वह लगे उदो चंगे हो सकते हैं जिस वेले उन्होंने परिवारक गल्लां सामने आईया परिवार ने शिकायत की परिवार के मसलों की कमेटी ने उन्होंने बाहर कढ़िया इस करके पटना साहब बैठे है पंजाब के नाल कोई सीधे तौर पर साड़ी गल कोई गल कही तो मेरा ख्याल है एवं साढ़े नाल जोड़न वाली गल है ये धार्मिक उतों का मसला हैगा एक दूजी गल मैं करदा बरागी साहब ने एक बड़ा बड़े भावक शब्दों नाल गल की है कि माफ़ी देने का तरीका गलत सी माफ़ी लैन नहीं कोई जाता मैं एक बरागी साहब को बेनती करते हैं कि मानयोग श्री अकाल तख्त साहब के जोड़े फैसले है उन्होंने किंतु परंतु करना बहुत सौखा हो गया क्योंकि मीडिया के चर्चावान व्डिया बन गई पर एक बेनती करते हैं कि जोड़े माफ़ी जोड़ा अकाल तख्त साहब तो उन्होंने बुलाया जाता जोड़े गुरसिख होंगे जोड़े गैर गुर जोड़े सिख लोग है उन्होंने नहीं बुलाया जाता जिन्ना क मैं जानकारी है सिख धर्म के गल के बारे इस करके गल् वाजब नहीं है ये मैं बेनती करा हूँ थोड़ा क्वेश्चन मैं दोबारे दोहरा दो ताकि मैं वो उस पास्यों जो मेरे सारे सवालों के जवाब दे मेरा मेरा एक एक रह गया एक रह गया मैं एक गल इन्हां दे अरदास दे विच शामिल मैं दोबारे फिर संधवा साहब की हुंदा कि परमात्मा छेती इंसाफ करी इन्हां दी पार्टी का एक MLA सीगा जिहड़ा कुरान शरीफ के केस के फसया सी उहदे ते कोर्ट ने चार्ज फ्रेम करता है तो मैं फिर अरदास करदा कि जो दुध दा दुध पानी है ओदे च भी हो जाए तो ये भी हो जाए होना जरूर चाहिए ताकि यह चर्चा का विषय खत्म हो और सच्चाई है प्रोफेसर साहब की गल क्योंकि सवा दो ढाई साल सरकार ने किया कख नहीं ऐसे की एक चिट्ठी तीन चार महीनों बाद कोई ना कोई होर बना के गांह कर देंगे वो फिर ढाई तीन महीने सवाल का जवाब दे दो जो उन्होंने कहा कि बादल फोन कर रहे थे मैं एक बेनती कर दिया जे चलो एक एक टाइमली मन भी लईए भी कोई कह दे भी तू फलाना क्राइम कर दे ते इहदा मतलब कोई कर दूगा मैं कह दिया भी फलाने तू जाके फलाने दे डांग मार जां कतल कर दे कोई कर दूगा ते क्राइम तो खुद कर रहे हैं जे उन्हां नूं गलत लगदा सी तां क्यों नहीं उन्होंने ऑब्जेक्ट किया क्यों नहीं मीटिंग छड्ड के बाहर आए क्यों नहीं उस तों बाद कोई मीटिंग दा बायकॉट किया किहड़ियां गल्लां करियां बाबा जी आ जिहड़ा लिखती बयान हैगा तुसीं इस नूं दुरुस्त मानदे पिओ इल्जाम लाते रहे बादल साहब उत्थे फोन करते रहे जो एक कोटपुरा ते बरगाड़ी बैबल ते सारा कोई घटना वापर गया इन्हां दा एडमिनिस्ट्रेशन ते स्टेट ते इन्ना कंट्रोल सी के पता नहीं झूलदा सी इस गल नूं कोई भी नहीं मुनकर हो सकदा इस गल तों पंजाब च भावें 78 होवे 84 च होवे उदों दीआं चिट्ठियां जिहड़ियां इन्हां ने सेंटर नूं लिखियां वह भी ये वो तो मुनकर नहीं हो सकते भी 84 वाला की होना चाहिए जसपाल सिंह चौड़ सिद्धवां दा जिहड़ा सरकारी कतल होया उह तों भी मुनकर नहीं हो सकते जेडे दो सिंह कृष्ण भगवान सिंह मरे उन्होंने सबूतों नष्ट करने की कोशिश की गई तो भी मुनकर नहीं हो सकते जिथे मर्जी तुर जाए हूँ तो मेरी बेनती है जथेदार साहबानू कि आप दिया पदवियों का जोड़ा सत्कार बहाल करो तुम जो बाद पदवी जो उतर जाने फिर तुम बहर आने हूने बहाल करो और अकाली फूला सिंह याद करो वर्गे हुक्म करो फिर जाके माण बहाल होना नहीं तो अकाल तख्त साहब का ना लेंद्या ही शीश झुक जाता
ਪਰ ਇਹਨਾਂ ਨੇ ਉਹਨੂੰ ਡਿਸਕਸ ਕਰਨ ਲੱਗ ਪਾ ਉਹਦੇ ਫੈਸਲੇ ਡਿਸਕਸ ਹੋਣ ਲੱਗ ਪਏ ਮਤਲਬ ਇਹ ਹੋਣਾ ਨਹੀਂ ਚਾਹੀਦਾ ਤੁਸੀਂ ਗਿਆਨੀ ਇਕਬਾਲ ਸਿੰਘ ਦੇ ਕਿਰਦਾਰ ਨੂੰ ਮਾਨਤਾ ਦਿੰਦੇ ਹੋ ਮੈਂ ਗੱਲ ਕਰਦਾ ਜਿਹੜੀ ਇਹਨਾਂ ਨੇ ਆਰ ਐਸ ਐਸ ਦੀ ਗੱਲ ਕੀਤੀ ਸੀ ਬਾਦਲ ਸਾਹਿਬ ਆਰ ਐਸ ਐਸ ਦੇ ਫੰਕਸ਼ਨਾਂ 'ਤੇ ਜਾਂਦੇ ਰਹੇ ਆ ਉਹ ਮੇਰੇ ਖਿਆਲ 'ਚ ਜੇ ਆਰ ਐਸ ਐਸ ਦੇ ਕੰਟਰੋਲ 'ਚ ਹੁੰਦੇ ਤਾਂ ਇਹ ਚਿੱਠੀ ਨਹੀਂ ਆਉਣੀ ਸੀ ਪਹਿਲਾਂ ਆਰ ਐਸ ਐਸ ਦੇ ਕੰਟਰੋਲ 'ਚ ਸੀ ਹੁਣ ਮੈਨੂੰ ਲੱਗਦਾ ਉਹ ਆਰ ਐਸ ਐਸ ਦੇ ਕੰਟਰੋਲ 'ਚੋਂ ਨਿਕਲ ਕੇ ਉਹ ਸੱਚ ਵਾਲੇ ਪਾਸੇ ਤੁਰੇ ਆ ਉਹਨਾਂ ਦਾ ਸ਼ਾਇਦ ਗੁਰੂ ਸਾਹਿਬ ਦੇ ਪਿਆਰ ਕਰਕੇ ਉਹਨਾਂ ਦਾ ਜ਼ਮੀਰ ਜਾਗ ਪਿਆ ਹੋਣਾ ਸ਼ਾਇਦ ਗੁਰੂ ਮੇਹਰ ਕਰੇ ਜਾਗਿਆ ਹੋਵੇ ਠੀਕ ਹੈ ਇੱਕ ਮੈਂ ਆਰ ਐਮ ਐਸ ਬਰਾਡ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਫਿਰ ਤੋਂ ਵਾਪਸ ਆਵਾਂਗੇ ਕਿ ਇਸ ਇਕਬਾਲੀਆ ਬਿਆਨ ਦੇ ਨਾਲ ਕੀ ਬਾਦਲ ਪਰਿਵਾਰ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਹੋਰ ਜਿਹੜੇ ਜਥੇਦਾਰ ਸਾਹਿਬਾਨ ਹੈ ਕਿ ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਅਕਾਲੀ ਦਲ ਦੇ ਹੋਰ ਆਗੂ ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ ਸਵਾਲ ਬਹੁਤ ਸਾਰੇ ਹੈਗੇ ਆ ਸਵਾਲ ਸਰਕਾਰ 'ਤੇ ਵੀ ਹੈਗੇ ਆ ਸਰਕਾਰ ਕਿਹੜੀ ਮੁਸ਼ਕਲ ਵਿੱਚ ਹੈਗੀ ਆ ਕਾਰਵਾਈ ਕਰਨ ਵਿੱਚ ਇੰਨਾ ਵਕਤ ਕਿਉਂ ਲੱਗ ਗਿਆ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਡੇਰਾ ਮੁਖੀ ਨੂੰ ਮਾਫ਼ੀ ਦੇਣ ਦਾ ਫੈਸਲਾ ਬਾਦਲਾਂ ਦਾ ਸੀ ਇਹਨਾਂ ਇਲਜ਼ਾਮਾਂ ਦਾ ਸੱਚ ਕੀ ਹੈ ਹਾਂਜੀ ਮਿਸਟਰ ਬਰਾਗੀ ਦੇਖੋ ਬਿਲਕੁਲ ਮੈਂ ਤਾਂ ਕਹਿੰਦਾ ਜੀ ਇੰਨਾ ਟਾਈਮ ਮੈਂ ਲਾਉਣਾ ਹੀ ਨਹੀਂ ਬਰਾੜ ਸਾਹਿਬ ਨੇ ਕਿਹਾ ਵਾ ਵੀ ਉਹਨਾਂ ਨੇ ਕਿਹੜਾ ਫੋਨ ਕਰਤਾ ਜਾਂ ਡਾਂਗ ਮਾਰਤੀ ਦੇਖੋ ਐਕਟ ਆਫ ਕਮਿਸ਼ਨ ਐਂਡ ਐਕਟ ਆਫ ਕਮਿਸ਼ਨ ਹੁੰਦਾ ਜੇ ਮੈਂ ਕ੍ਰਾਈਮ ਦੇ ਵਕੀਲਾਂ ਵਾਲੇ ਕੋਈ ਗੱਲ ਕਰਾਂ ਤਾਂ ਅਬੇਟਮੈਂਟ ਬਣਦੀ ਆ ਜੇ ਵਾਕਿਆ ਹੀ ਇਸ ਸੋਲਿਡ ਐਵੀਡੈਂਸ ਹੈਗਾ ਵਾ ਬਾਕੀ ਜਿੱਥੇ ਵਾਰੀ ਵਾਰੀ ਆਰ ਐਸ ਐਸ ਦੀ ਗੱਲ ਨਿਕਲ ਕੇ ਆਉਂਦੀ ਆ ਮੇਰੇ ਸ਼ਬਦ ਰਿਕਾਰਡ ਕਰ ਲਿਓ ਜੇ ਪੰਜਾਬ ਦੇ ਵਿੱਚ ਸਿੱਖੀ ਮਸਲਿਆਂ ਨੂੰ ਲੈ ਕੇ ਸਿੱਖਾਂ 'ਤੇ ਜਿਹੜੇ ਮੈਨੇਜਮੈਂਟ ਨੂੰ ਲੈ ਕੇ ਇਹੀ ਹਵਾ ਚੱਲਦੀ ਰਹੀ ਤਾਂ ਉਹ ਦਿਨ ਦੂਰ ਨਹੀਂ ਜਿਹੜੀ ਆਰ ਐਸ ਐਸ ਦਾ ਜਿਹੜਾ ਇੱਕ ਰਿਲੀਜੀਅਸ ਵਿੰਗ ਹੈਗਾ ਸਿੱਖਾਂ ਦੇ ਰਿਗਾਰਡਿੰਗ ਸਰਬ ਹਿੰਦ ਸਿੱਖ ਰਾਸ਼ਟਰੀ ਸਿੱਖ ਸੰਗਤ ਹਾਂ ਜਿਹੜਾ ਐਮ ਐਲ ਏ ਸਾਹਿਬ ਨੇ ਕਿਹਾ ਐਸ ਜੀ ਪੀ ਸੀ 'ਤੇ ਉਹਨਾਂ ਦਾ ਕਬਜ਼ਾ ਹੋਊਗਾ ਉਹ ਤਾਂ ਹੈਗਾ ਹੁਣ ਵੀ ਹੈਗਾ ਚਲੋ ਹੁਣ ਤਾਂ ਇਨਡਾਇਰੈਕਟਲੀ ਐਮ ਐਲ ਏ ਸਾਹਿਬ ਡਾਇਰੈਕਟਲੀ ਹੋਊਗਾ ਪਰਾਗੀ ਸਾਹਿਬ ਇੱਕ ਸਵਾਲ ਦਾ ਜਵਾਬ ਮੈਨੂੰ ਤੁਸੀਂ ਦੇ ਦਿਓ ਤੁਸੀਂ ਕਹਿੰਦੇ ਮੇਰੇ ਸ਼ਬਦ ਰਿਕਾਰਡ ਕਰ ਲਿਓ ਸ਼ਬਦ ਤੁਹਾਡੇ ਰਿਕਾਰਡ ਹੋ ਚੁੱਕੇ ਹੈਗੇ ਆ ਦੁਨੀਆ ਦੇਖ ਰਹੀ ਹੈਗੀ ਆ ਬੁੱਢਾ ਸਿੰਘ ਬਰਾਗੀ ਗਿਆਨੀ ਇਕਬਾਲ ਸਿੰਘ ਦੇ ਪਿੱਛੇ ਸੰਘ ਦਾ ਹੱਥ ਹੈ ਕੇ ਪੀ ਸਿੰਘ ਜੀ ਬੜਾ ਸੰਜੀਦਾ ਸਵਾਲ ਆ ਡਜ਼ ਇਟ ਮੈਟਰ ਰੀਅਲੀ ਜੇ ਹੋਵੇ ਵੀ ਤਾਂ ਬਿਲਕੁਲ ਮੈਟਰ ਕਰਦਾ ਬਿਲਕੁਲ ਮੈਟਰ ਕਰਦਾ ਜਿਹੜੇ ਉਹਨਾਂ ਨੇ 7 ਫਸਿਆ ਸਫਿਆਂ ਦੀ ਚਿੱਠੀ ਐਵੀਡੈਂਸ ਦੇ ਰਹੇ ਆ ਇਹਦੇ ਕੰਟੈਂਟ ਜਿਹੜੀ ਗੱਲ ਕਹਿ ਰਹੇ ਹੋ ਰਾਸ਼ਟਰੀ ਸਿੱਖ ਸੰਗਤ ਪੰਜਾਬ ਦੇ ਵਿੱਚ ਸਿੱਖੀ ਮਸਲੇ ਡਿਬੇਟ ਨੂੰ ਉਧਰ ਲੈ ਕੇ ਜਾਓ ਨਹੀਂ ਨਹੀਂ ਬੁੱਢੇ ਬਰਾਗੀ ਜੇ ਤੁਸੀਂ ਇਲਜ਼ਾਮ ਲਾ ਰਹੇ ਹੋ ਤੁਸੀਂ ਕਹਿੰਦੇ ਮੇਰੇ ਸ਼ਬਦ ਰਿਕਾਰਡ ਕਰ ਲਓ ਬਿਲਕੁਲ ਮੈਂ ਕਹਿ ਰਿਹਾ ਗਿਆਨੀ ਇਕਬਾਲ ਸਿੰਘ ਦੇ ਬਾਰੇ ਇਹ ਗੱਲ ਕਹੀ ਜਾਂਦੀ ਸੀ ਕਿ ਉਹ ਸੰਘ ਦੇ ਨੇੜੇ ਰਹੇ ਹੈਗੇ ਆ ਤੁਸੀਂ ਮੰਨਦੇ ਹੋ ਉਸ ਗੱਲ ਨੂੰ ਕਿ ਨਹੀਂ ਕੇਪੀ ਸਿੰਘ ਜੀ ਉਸ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ ਨਹੀਂ ਮੈਨੂੰ ਇਹ ਸਵਾਲ ਜਵਾਬ ਦਿਓ ਐਕਚੁਅਲੀ ਉਹ ਨਹੀਂ ਮੈਨੂੰ ਪਤਾ ਨੇੜੇ ਆ ਦੂਰ ਆ ਕੀ ਪਤਾ ਉਹਨਾਂ ਦੀ ਅਪੁਆਇੰਟਮੈਂਟ ਅੱਜ ਗਿਆਨੀ ਇਕਬਾਲ ਸਿੰਘ ਦਾ ਲਿਖਤੀ ਬਿਆਨ ਆਇਆ ਤੇ ਤੁਸੀਂ ਸਾਰਿਆਂ ਦੇ ਬਿਆਨਾਂ ਦੇ ਪਾਸੇ ਹੋਗੇ ਵੀ ਜਿਹੜੇ ਕੰਟੈਂਟਸ ਆਏ ਚਿੱਠੀ ਦੇ ਵਿੱਚ ਇਹ ਮੈਟਰ ਕਰਦੇ ਆ ਸਪੈਸ਼ਲੀ ਜਿਹੜੀ ਬੇਅਦਬੀ ਦਾ ਹੋਇਆ ਹੋਇਆ ਜਿਹੜਾ ਸਾਰਾ ਕੁਝ ਇਹਦੇ ਪਿੱਛੇ ਕੋਈ ਪੋਲੀਟੀਕਲ ਮੋਟਿਵ ਤਾਂ ਨਹੀਂ ਹੈਗਾ ਮੇਰਾ ਸਵਾਲ ਬੜਾ ਸਿੰਪਲ ਹੈ ਛੱਡੋ ਛੱਡੋ ਸਾਰਾ ਕੁਝ ਛੱਡੋ ਕੋਈ ਪੋਲੀਟੀਕਲ ਮੋਟਿਵ ਨਹੀਂ ਸਿਰਫ ਤੇ ਸਿਰਫ ਨਿਆਂ ਨੂੰ ਲੈ ਕੇ ਉਹ ਆਪਦੀ ਚਰਾ ਜੋ ਗੁਰਦਾਰ ਸਿੰਘ ਵਾ ਤੁਹਾਨੂੰ ਪੋਲੀਟੀਕਲ ਮੋਟਿਵ ਤਾਂ ਲੱਗਦਾ ਇਸ ਲਿਖਤੀ ਬਿਆਨ ਦੇ ਵਿੱਚ ਬਿਲਕੁਲ ਕੋਈ ਮੋਟਿਵ ਨਹੀਂ ਮੈਨੂੰ ਲੱਗਦਾ ਵੀ ਗੁਰੂ ਦਾ ਪਿਆਰ ਜਾ ਗਿਆ ਬਾਬਾ ਜੀ ਮੈਂ ਆ ਰਿਹਾ ਬਰਾੜ ਸਾਹਿਬ ਬਿਲਕੁਲ ਠੀਕ ਹੈ ਜੋ ਕਿਉਂਕਿ ਲੋਕਾਂ ਦੇ ਸਾਹਮਣੇ ਆਵੇ ਜੋ ਸੱਚਾਈ ਹੈ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ ਤੁਹਾਨੂੰ ਵੀ ਹੋ ਲੱਗਦਾ ਕਿ ਡੇਰਾ ਮੁਖੀ ਨੂੰ ਮਾਫੀ ਸਾਹਮਣੇ ਆਈ ਹੈ ਵਧੀਆ ਗੱਲ ਡੇਰਾ ਮੁਖੀ ਨੂੰ ਮਾਫੀ ਬਾਦਲਾਂ ਦੇ ਕਹਿਣ ਤੇ ਹੋਈ ਹੈ ਕਾਂਗਰਸ ਨੂੰ ਹੀ ਹੋ ਲੱਗਦਾ ਬਿਲਕੁਲ ਬਿਲਕੁਲ ਹਾਂ ਚੰਦੀ ਬਰਾੜ ਮੇਰੀ ਇੱਕ ਬੇਨਤੀ ਹੈ ਮੈਨੂੰ ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਹੈ ਸਿੱਖਾਂ 'ਚ ਵੀ ਵਿਸ਼ਵਾਸ ਹੈ ਜਿੰਨਾ ਮਰਜ਼ੀ ਕਾਂਗਰਸ ਅਤੇ ਕਾਂਗਰਸ ਦੀਆਂ ਬੀ ਟੀਮਾਂ ਜ਼ੋਰ ਲਾ ਲੈਣ ਅਤੇ ਜਿੰਨਾ ਮਰਜ਼ੀ ਕੋਈ ਆਰ ਐਸ ਐਸ ਵਾਲਾ ਜ਼ੋਰ ਲਾ ਲਏ ਪੰਜਾਬ ਦੇ ਵਿੱਚ ਹੀ ਨਹੀਂ ਬਾਹਰ ਵੀ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧਨ ਹੈ ਉਹ ਸਿੱਖ ਆਪ ਕਰਨਗੇ ਫਿਕਰ ਨਾ ਕਰੋ ਤੁਸੀਂ ਨਾ ਕੋਈ ਆਰ ਐਸ ਐਸ ਦਾ ਕਬਜ਼ਾ ਹੋਊਗਾ ਨਾ ਕਰਨ ਦੀ ਜ਼ਰੂਰਤ ਕਰ ਸਕਦਾ ਅਤੇ ਨਾ ਕਰਨ ਦੇਵਾਂਗੇ ਨਾ ਕਾਂਗਰਸ ਦੇ ਪਿੱਠੂਆਂ ਤੱਕ ਹੋਣ ਦੇਵਾਂਗੇ ਇਹ ਪਰਮਾਤਮਾ ਤੋਂ ਡਰ ਕੇ ਕਹਿਣੇ ਆ ਲੋਕਾਂ ਦੇ ਸਹਿਯੋਗ ਨਾਲ ਕਹਿਣੇ ਆ ਸੰਗਤ ਦੇ ਸਹਿਯੋਗ ਜਿਹੜੇ ਸਿੱਖ ਜਿਹੜੇ ਮਾਫੀਆਂ ਦਿੰਦੇ ਬਿਨਾਂ ਮੰਗਿਆ ਜਿਹੜੇ ਤੁਹਾਡੇ ਵਰਗੇ ਢੋਣ ਵਾਲਿਆਂ 'ਚ ਸ਼ਾਮਲ ਆ ਕਮਾਲ ਦੀ ਗੱਲ ਜਿਹੜੇ ਤੁਹਾਡੇ ਵਰਗਿਆਂ 'ਚ ਢੋਣ ਵਾਲਿਆਂ 'ਚ ਸ਼ਾਮਲ ਦੀ ਗੱਲ ਉਹਨਾਂ ਲੋਕਾਂ ਦੀ ਗੱਲ ਸੀ ਸਿਧਾਂਤ ਥੱਲੇ ਵਾਲ ਗਿਆ ਇਹ ਸੱਚਾ ਬਿਆਨ ਹੈ ਢੋਣ ਵਾਲਿਆਂ 'ਚ ਸ਼ਾਮਲ ਆ ਤੁਹਾਡੇ ਵਰਗੇ ਇਹ ਪੰਥ ਜੀ ਬਚਾ ਲਓ ਜਿਹੜੇ ਤੁਹਾਡੇ ਵਰਗੇ ਢੋਣ ਵਾਲਿਆਂ 'ਚ ਸ਼ਾਮਲ ਆ ਬਚਾ ਲਓ ਬਚਾ ਲਓ ਇਹਨਾਂ ਨੂੰ ਇੱਕ ਮਿੰਟ ਚੰਨੀ ਬਰਾੜ ਤੁਹਾਨੂੰ ਇਸ ਦੇ ਪਿੱਛੇ ਕਾਂਗਰਸ ਦਾ ਪੋਲੀਟੀਕਲ ਮੋਟਿਵ ਤਾਂ ਲੱਗਦਾ ਇਸ ਬਿਆਨ ਦੇ ਪਿੱਛੇ ਕਿਸੇ ਹੋਰ ਪਾਰਟੀ ਦਾ ਪੋਲੀਟੀਕਲ ਮੋਟਿਵ ਤਾਂ ਨਹੀਂ ਸਿਰਫ ਤੇ ਸਿਰਫ ਕਾਂਗਰਸ ਜਿਹੜੀ ਹੈ ਇਸ ਕੰਮ ਤੇ ਪਹਿਲੇ ਦਿਨ ਤੋਂ ਲੱਗੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਐਸਜੀਪੀਸੀ ਦਾ ਔਰ ਇਹਨਾਂ ਨਾਲ ਜੁੜੀਆਂ ਸੰਸਥਾਵਾਂ ਦਾ ਕਿਰਦਾਰ ਕੁਸ਼ੀ ਕਰਨ ਤੇ ਲੱਗੀ ਹੋਈ ਹੈ ਇਹ ਉਸੇ ਦਾ ਹੀ ਹਿੱਸਾ ਹੈ ਉਸੇ ਸਕ੍ਰਿਪਟ ਦਾ ਹਿੱਸਾ ਹੈ ਜੋ ਕਾਂਗਰਸ ਪਹਿਲਾਂ ਤੋਂ ਸ਼ੁਰੂ ਤੋਂ ਸ਼੍ਰੀਮਤੀ ਇੰਦਰਾ ਗਾਂਧੀ ਤੋਂ ਲਾ ਕੇ ਕਰਦੀ ਆ ਰਹੀ ਹੈ ਇਹ ਉਸੇ ਸਕ੍ਰਿਪਟ ਦਾ ਹਿੱਸਾ ਚੱਲੀ ਜਾਂਦਾ ਪ੍ਰਸਮਜੀਤ ਸਿੰਘ ਲਾਸਟ ਮਿੰਟ ਤੁਹਾਡਾ ਚਾਹੀਦਾ ਨਾ ਬਸ ਤੁਸੀਂ ਹੁਣ ਜਿਹੜੀ ਗੱਲ ਕਹਿੰਦੇ ਉਹਨਾਂ ਨੇ ਆਪ ਹੀ ਕਹਿ ਦਿੱਤੀ ਹੈ ਉਹ ਕਹਿੰਦੇ ਜੇ ਹੋਵੇ ਵੀ ਤਾਂ ਫਿਰ ਕਿਹੜੀ ਗੱਲ ਹੈ ਉਹਨਾਂ ਦਾ ਇਹ ਕਹਿਣ ਦਾ ਮਤਲਬ ਹੈ ਵੀ ਇਹ ਕੋਈ ਇਹ ਮਟੀਰੀਅਲ ਗੱਲ ਹੈ ਰਹੀ ਗੱਲ ਕਿ ਸਿੱਖਾਂ ਦਾ ਕਬਜ਼ਾ ਹੋਊਗਾ ਸਿੱਖ
ਤੁਸੀਂ ਆਰ ਐਸ ਐਸ ਕਹੋ ਜਾਂ ਨਾ ਕਹੋ, ਆਰ ਐਸ ਐਸ ਵਰਗੀ ਫੰਕਸ਼ਨਿੰਗ ਹੀ ਇੱਥੇ ਹੋਊਗੀ ਔਰ ਕਾਫੀ ਹੱਦ ਤੱਕ ਹੋ ਵੀ ਰਹੀ ਹੈ। ਕਿਉਂ ਮੈਂ ਇਹ ਗੱਲ ਕਹਿੰਦਾ ਹਾਂ, ਇਹ ਕੋਈ ਇਸ ਤਰ੍ਹਾਂ ਨਹੀਂ ਮੈਂ ਗੱਲ ਕਿਸੇ ਨੂੰ ਲਾ ਕੇ ਨਹੀਂ ਕਹਿਣ ਦਾ। ਦੇਖੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਸ਼ਬਦ ਗੁਰੂ ਹੈ, ਅਸੀਂ ਉਹਨਾਂ ਦਾ ਇਹ ਕਹਿਣ ਲੱਗ ਪਈ ਉਹਨਾਂ ਦੇ ਅੰਗ, ਉਹਨਾਂ ਦੀ ਪੂਜਾ ਪਾਠ ਹੁਣ ਇੱਥੋਂ ਤੱਕ ਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਉਹਦਾ ਵਰਸ਼ਿਪ ਕਰਕੇ ਉੱਥੇ ਪੁਤਲਾ ਉਹ ਕਢਾਉਣਾ ਪਿਆ, ਬਾਹਰ ਸਾਊਥ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪੁਤਲਾ ਕੇ ਪੂਜਾ ਹੋਣ ਲੱਗ ਪਈ। ਇਹ ਜਿਹੜੇ ਆਈਡਲ ਵਰਸ਼ਿਪ ਦੇ ਵਿਰੁੱਧ ਇਹ ਧਰਮ ਉੱਠਿਆ ਸੀ ਕਿ ਇੱਕ ਗੁਰੂ ਰੱਬ ਇੱਕੋ ਹੀ ਆ, ਸਾਰਿਆਂ ਦਾ ਇੱਕੋ ਜਿਹਾ, ਉਹਦੇ 'ਚ ਉਹ ਵਰਸ਼ਿਪ ਦੇ ਵਿਰੁੱਧ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆਈਡੀਅਲ ਵਰਸ਼ਿਪ ਉਹਦੇ ਵਾਂਗੂ ਕਰਨ ਤੋਂ ਲੈ ਕੇ ਐਕਚੁਅਲੀ ਜਿਹੜੇ ਬਿੰਬ ਬਣਾ ਕੇ ਆਈਡਲਸ ਬਣਾ ਕੇ ਗੁਰੂ ਗੋਬਿੰਦ ਸਿੰਘ ਦੇ ਗੁਰੂ ਨਾਨਕ ਦੇਵ ਜੀ ਦੇ ਮੰਦਰਾਂ ਦੇ 'ਚ ਜਿਵੇਂ ਸ਼ਿਵ ਜੀ ਜਾਂ ਹੋਰਨਾਂ ਨੂੰ ਰੱਖ ਕੇ ਪੂਜਾ ਕਰ ਰਹੇ ਹਾਂ, ਕ੍ਰਿਸ਼ਨ ਜੀ ਦੀ ਪੂਜਾ ਕਰ ਰਹੇ ਹਾਂ, ਉਸ ਤਰ੍ਹਾਂ ਨੂੰ ਸ਼ੁਰੂ ਹੋ ਗਿਆ, ਆਲਰੇਡੀ ਹੋ ਗਿਆ। ਇਸ ਕਰਕੇ ਇਸ ਨੂੰ ਜੇ ਸਿੱਖ ਧਰਮ ਦੀ ਸੋਚ ਅਤੇ ਫਲਸਫੇ ਨੂੰ ਅਤੇ ਸਿੱਖੀ ਨੂੰ ਬਚਾਉਣਾ ਅਤੇ ਸਾਨੂੰ ਤੁਹਾਨੂੰ ਇੱਕ ਤਾਂ 9 ਮਾਸ ਦੇ ਰਿਸ਼ਤੇ ਨੂੰ ਵੀ ਜਿਹੜੇ BJP ਦੇ ਨਾਲ ਰਿਵਿਊ ਕਰਨਾ ਪਊਗਾ ਔਰ ਸਿੱਖ ਫਲਸਫੇ ਦਾ ਕਿਵੇਂ ਬਚਾਅ ਕਰਨਾ ਉਹਦੇ ਲਈ ਦੁਬਾਰਾ ਤੋਂ ਸਾਰਾ ਮੁੱਢੋ ਛੁੱਢੋ ਸ਼ੁਰੂ ਕਰਨਾ ਪਊਗਾ। ਮੈਂ ਇੱਕ ਲਾਈਨ 'ਚ ਦੱਸ ਦਿਆਂ ਵੀ ਜੇ ਕਿਤੇ ਇਹ ਮੂਰਤੀਆਂ ਸਥਾਪਿਤ ਕਰਨ ਦੀ ਕੋਸ਼ਿਸ਼ ਕਿਸੇ ਨੇ ਵੀ ਕੀਤੀ ਸੀ ਤਾਂ SGPC ਨੇ ਉਹ ਹਟਵਾਈਆਂ ਵੀ ਹੈ। ਇਸ ਕਰਕੇ ਅੱਗੇ ਵੀ ਸ਼ੋਰਟ ਹੀ ਦਿੰਦੇ ਹਾਂ ਕਿ ਬੁੱਤ ਪੂਜਾ ਵਾਲੇ ਪਾਸੇ ਨਾ SGPC ਨੇ ਪਹਿਲਾਂ ਕਿਤੇ ਕੋਈ ਜਾਣ ਦਿੱਤਾ ਅਤੇ ਨਾ ਗਾਂਹ ਜਾਣ ਦੇਵਾਂਗੇ, ਇਹ ਪਰਮਾਤਮਾ ਤੋਂ ਡਰ ਕੇ ਕਹਿੰਦੇ। ਇੱਕ ਆਖਰੀ ਸਵਾਲ ਬਰਾੜ ਸਾਹਿਬ ਤੁਹਾਨੂੰ ਕਰਨਾ ਚਾਹੁੰਦਾ, ਇਹ ਬਿਆਨ ਕਿੱਥੇ ਲਿਖਿਆ ਗਿਆ? ਇਹ ਹਾਲੇ ਖੁਲਾਸਾ ਬਾਅਦ 'ਚ ਕਰਾਂਗੇ। ਬਿਆਨ ਕਦੋਂ ਲਿਖਿਆ ਗਿਆ? ਇਹ ਵੀ ਬਾਅਦ 'ਚ ਕਰਾਂਗੇ। 9 ਤੋਂ 12, 12 ਤੋਂ 3 ਕਦੋਂ ਲਿਖਿਆ ਗਿਆ? ਟਾਈਮ 9 ਤੋਂ 11 ਰਾਤ ਦੇ ਲਿਖਿਆ ਗਿਆ, ਰਾਤ ਮੈਂ ਦੱਸ ਦਿੰਦਾ। ਕੱਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਲਿਖਿਆ। ਗਰਮੀ ਦੀ ਰਾਤ ਸੀ, ਸਰਦੀ ਰਾਤ? ਚਲੋ ਇਹ ਥੋੜ੍ਹਾ ਜਿਹਾ ਆਪਾਂ ਨਹੀਂ ਦੱਸ, ਟਾਈਮ ਆਉਣ 'ਤੇ ਦੱਸ ਦਾਂਗੇ। ਬਾਬਾ ਜੀ ਤੁਹਾਨੂੰ ਪਤਾ ਕਦੋਂ ਲਿਖਿਆ? ਫਾਈਨਲ ਸਟੇਟਮੈਂਟ ਜਿਹੜੀ ਕੋਰਟ ਜਾਊਗੀ ਉਹ ਹੀ ਐਡਮਿਸੀਬਲ ਹੈ, ਬਿਆਨ ਭਾਵਾਂ ਇਹ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਹ ਕੋਈ ਉਹ ਨਹੀਂ ਹੈ, ਜਿਹੜਾ ਲੈਟਰ ਹੈ ਉਹਨਾਂ ਗਿਆਨੀ ਜੀ ਵੱਲੋਂ ਆਇਆ ਤੇ ਲੋਕਾਂ ਦੇ ਸਾਹਮਣੇ ਆ ਗਿਆ ਤੇ ਲੋਕ ਸਾਰੇ ਜਾਣਦੇ ਨੇ, ਲੋਕਾਂ ਨੂੰ ਪਤਾ ਹੈ, ਲੋਕਾਂ ਨੂੰ ਪਤਾ ਹੈ ਕਿ ਕਰਦੇ ਨੇ ਮਾਫੀ ਦਵਾਈ ਕਾਂਗਰਸ ਦੇ ਪ੍ਰਵਕਤਾ ਨੇ ਨਹੀਂ ਪਤਾ, ਕਹਿੰਦਾ ਆਪ ਹੀ ਪਾਲ ਕਰ ਲਿਆ ਵੀ ਮੇਰੇ ਕੋਲ ਬਿਆਨ ਦਿੱਤਾ, ਕਹਿੰਦਾ ਮੈਂ ਮੰਗੀ ਹੀ ਨਹੀਂ, ਇਹਨਾਂ ਨੇ ਬਿਨਾ ਮੰਗਿਆ ਦਿੱਤੀ, ਅਖਬਾਰਾਂ 'ਚ ਬਿਆਨ ਆਏ। ਬੁੱਢਾ ਸਾਹਿਬ ਮੇਰਾ ਕੀ ਤੁਸੀਂ ਲੀਗਲ ਵੀ ਥੋੜਾ ਜਾਣਦੇ ਹੋ? ਬਿਲਕੁਲ ਬਿਲਕੁਲ। ਇਸ ਪੂਰੇ ਮਾਮਲੇ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਹਰਾਂ ਤੋਂ ਜਾਂ ਜਿਹੜੇ ਹੋਰ ਜਸਦਾਰ ਸਹਿਬਾਨ ਹੈਗੇ ਆ ਉਹਨਾਂ ਤੋਂ ਪੁੱਛ ਕੇ ਇਸਦਾ ਦਾਇਰਾ ਵਧਾਇਆ ਜਾ ਸਕਦਾ? ਇਹ ਬਿਲਕੁਲ ਜਿਹੜਾ ਵੀ ਇਸ ਪੈਰਾਫਰੀ ਦੇ ਵਿੱਚ ਜਿਹਦਾ ਵੀ ਨਾਂ ਆ ਰਿਹਾ ਉਹ ਤੋਂ ਪੁੱਛ, ਕਈਆਂ ਤੋਂ ਪੁੱਛ ਕੇ ਪਹਿਲਾਂ ਹੋ ਚੁੱਕੀ ਆ, ਹੋਰ ਵੀ ਹੋ ਸਕਦੀ ਆ, ਇਹ ਫਰਦਰ ਕਿਉਂਕਿ ਸਪਲੀਮੈਂਟਰੀ ਚਲਾਉਣਾ ਜਿਹੜਾ ਹਜੇ ਫਾਈਲ ਕਰਨਾ ਵਾ, ਬਾਕੀ ਫਾਈਨਲ ਜਿਹੜੀ ਇਹ ਸਟੇਟਮੈਂਟ ਹੈਗੀ ਆ ਜੇ ਰੂਬਰੂ ਚਲੀ ਜਾਂਦੀ ਆ ਕੋਰਟ ਦੇ ਵਿੱਚ ਉੱਥੇ ਜਾਂਦੀ ਆ, ਉਹਦੀ ਵੈਲਿਊ ਅਹਿਮ ਹੈਗੀ ਆ। ਇਹ ਇਮਟੀਰੀਅਲ ਆ ਵੀ ਇਹ ਤਾਰਿਆਂ ਦੀ ਛਾਵਾਂ ਤੇ ਲਿਖਿਆ ਗਿਆ ਜਾਂ ਸੂਰਜ ਦੀ ਛਾਵਾਂ ਤੇ ਲਿਖਿਆ ਗਿਆ, ਇਸ ਚੀਜ਼ ਦਾ ਕੋਈ ਯਾਨੀ ਕਿ ਇਕਬਾਲ ਸਿੰਘ ਦੇ ਬਿਆਨਾਂ ਤੇ ਹੀ ਅਗਲੀ ਜਾਂਚ ਟਿਕੀ ਹੋਈ ਆ ਜੇ ਉਹ ਕੋਰਟ ਵਿੱਚ ਇਹੀ ਬਿਆਨ ਤੇ ਖੜਦੇ ਆ? ਇਟ ਇਜ਼ ਅ ਵਨ ਆਫ ਇਨਗਰੀਡੀਐਂਟਸ, ਇਹ ਮੈਂ ਇਨਗਰੀਡੀਐਂਟਸ ਮੈਂ ਇੱਕ ਗੱਲ ਰਿਮਾਈਂਡ ਕਰਾ ਦਿਆਂ ਜਾਂਦੇ ਜਾਂਦੇ, ਤੁਹਾਨੂੰ ਸ਼ੱਕ ਕਿਉਂ ਤੁਹਾਨੂੰ ਮੈਂ ਨਹੀਂ ਨਹੀਂ ਤੁਹਾਨੂੰ ਸ਼ੱਕ ਕਿਉਂ ਬੁੱਢਾ ਸਿੰਘ ਰਾਗੀ? ਇਕਬਾਲ ਸਿੰਘ ਤੇ ਸ਼ੱਕ ਕਿਉਂ? ਸਵਾਲ ਬੜਾ ਉਹ ਆ, ਜੇ ਤੁਸੀਂ ਇਸ ਲੈਟਰ ਦਾ ਅਖੀਰਲਾ ਪੈਰਾ ਪੜ੍ਹ ਲਓ ਨਾ, ਜਿੱਥੇ ਕਿਤੇ ਨਾ ਕਿਤੇ ਉਹਨਾਂ ਨੇ ਆਪਦਾ ਦਰਦ ਤੇ ਆਪਦਾ ਡਰ ਬਿਆਨ ਕੀਤਾ ਵਿਆ, ਮੈਨੂੰ ਸ਼ੱਕ ਉਪਜਦਾ ਦਿੰਦਾ। ਇੱਕ ਹੋਰ ਐਵੀਡੈਂਸ, ਇੱਕ ਮੈਂ ਹੋਰ ਦੱਸ ਦਿੰਦਾ ਜੀ, ਇਹਦੇ ਅੰਸ਼ ਇਹਨਾਂ ਨੇ ਲਿਆਂਦੀ ਗੱਲ ਮੈਥੋਂ ਵੀ ਨਹੀਂ ਹੁਣ ਜ਼ੁਬਾਨ ਚ ਆ ਕੇ ਰੋਕੀ ਗਈ। ਕੁੰਵਰ ਵਿਜੇ ਪ੍ਰਤਾਪ ਸਾਹਿਬ ਨਾਲ ਗਿਆਨੀ ਜੀ ਦਾ ਪਿਛਲਾ ਵਾਹ ਵਾਸਤਾ, ਕਿਉਂਕਿ ਬਿਹਾਰ ਨਾਲ ਤਲਕ ਕੁੰਵਰ ਵਿਜੇ ਪ੍ਰਤਾਪ ਸਾਹਿਬ ਦਾ ਅਕਸਰ ਆਉਂਦੇ ਜਾਂਦੇ ਸੀ, ਤਖ਼ਤ ਸਾਹਿਬ ਤੇ ਵੀ ਜਾਂਦੇ ਸੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਦਿਆਂ। ਇਹਨਾਂ ਨੇ ਸਿਰਫ ਸਿਕਿਉਰਿਟੀ ਦੀ ਡਿਮਾਂਡ ਕੀਤੀ ਤੇ ਉਹਨਾਂ ਨੇ ਮਿਸਯੂਜ਼ ਕਰ ਲਈ ਗੱਲ, ਕਹਿੰਦੇ ਫਿਰ ਸਿਕਿਉਰਿਟੀ ਤਾਂ ਮਿਲਜੂ ਮਾੜਾ ਜਿਹਾ, ਆਪਾਂ ਕੁਝ ਹੋਰ ਲਿਖ ਲਈਏ ਚਾਰ ਗੱਲਾਂ। ਅੱਛਾ ਇਹ ਮਸਲਾ ਹੈ ਸਾਰਾ, ਇਹ ਅਸਲੀਅਤ ਤੁਸੀਂ ਵੇਖੀ ਚੱਲੇ ਹੌਲੀ ਹੌਲੀ ਬਹੁਤ ਕੁਝ ਬਾਹਰ ਨਿਕਲਦਾ। ਸੰਗ ਵਾਲਾ ਮਸਲਾ ਨਹੀਂ ਹੈਗਾ ਕੋਈ, ਸੰਗ ਵਾਲਾ ਕੋਈ ਮਸਲਾ ਨਹੀਂ, ਇਹ ਸਿਕਿਉਰਿਟੀ ਦੇਣ ਵਾਲਾ ਹੀ ਹੈ ਨਹੀਂ, ਇਹ ਕੁਝ ਉਹਦਾ ਕੋਈ ਸੰਬੰਧ ਹੀ ਕੋਈ ਨਹੀਂ, ਸਿਕਿਉਰਿਟੀ ਨਾਲ ਕੋਈ ਸੰਬੰਧ ਨਹੀਂ, ਦੇਣ ਵਾਲਾ ਹੀ ਨਹੀਂ। ਪਤਾ ਨਹੀਂ ਇਸ ਮਾਮਲੇ ਵਿੱਚ ਕੀ ਨਿਕਲਿਆ, ਮੇਰੇ ਵਕਤ ਮੈਂ ਤਾਂ ਵਕਤ ਨਹੀਂ ਹੈ, ਸਿਕਿਉਰਿਟੀ ਤੂੰ ਸ਼ਰਾਬ ਦੇ ਠੇਕੇਦਾਰ ਦਿੰਦੇ ਨੇ, ਪ੍ਰੀਮੀਅਰ ਦਿੰਦੇ ਨੇ, ਵਕਤ ਨਹੀਂ ਆ, ਸਾਬਕਾ ਜਥੇਦਾਰ ਇਕਬਾਲ ਸਿੰਘ ਉਹਨਾਂ ਦਾ ਇਕਬਾਲੀਆ ਬਿਆਨ ਅਦਾਲਤ ਵਿੱਚ ਜਾ ਕੇ ਖੜਦਾ ਕਿ ਨਹੀਂ ਖੜਦਾ, ਇਨ ਬਿਨ ਖੜਦਾ ਕਿ ਨਹੀਂ ਖੜਦਾ, ਜਿਹੜੇ ਹੋਰ ਉਹਨਾਂ ਨੇ ਨਾਮ ਲਿੱਤੇ ਹੈਗੇ ਆ ਇਸ ਬਿਆਨ ਦੇ ਵਿੱਚ, ਉਹਨਾਂ ਤੋਂ ਪੁੱਛਗਿੱਛ ਵਿੱਚ ਕੀ ਨਿਕਲੇਗਾ, ਕਦੋਂ ਤੱਕ ਇਹ ਸਭ ਕੁਝ ਸਾਹਮਣੇ ਆਵੇਗਾ ਪਤਾ ਨਹੀਂ, ਪਰ ਇਹ ਜਿਹੜੀ ਵਾਰ ਵਾਰ ਗੱਲ ਕਹੀ ਜਾ ਰਹੀ ਹੈ, ਕੁਝ ਕਾਗਜ਼ ਪੱਤਰ ਸਾਹਮਣੇ ਆਉਂਦੇ ਰਹਿਣਗੇ, ਕੁਝ ਬਿਆਨ ਸਾਹਮਣੇ ਆਉਂਦੇ ਰਹਿਣਗੇ, ਉਹਨਾਂ 'ਤੇ ਬਹਿਸਾਂ ਹੁੰਦੀਆਂ ਰਹਿਣਗੀਆਂ, ਪੰਜਾਬ ਜਿਹੜੇ ਹੋਰ ਮੁੱਦੇ ਹੈਗੇ ਆ ਉਹਨਾਂ 'ਤੇ ਬਹਿਸ ਕਦੋਂ ਹੋਵੇਗੀ, ਸਵਾਲ ਇਹ ਬੜਾ ਮਹੱਤਵਪੂਰਨ ਪ੍ਰਸ਼ਨ ਮਨਜੀਤ ਸਿੰਘ ਹਰਾਂ ਨੇ ਪੁੱਛਿਆ ਹੈਗਾ, ਪਰ ਇਸ ਸਵਾਲ ਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜ਼ਰੂਰਤ ਪੈਣ 'ਤੇ, ਅਸੀਂ ਲੋੜ ਪੈਣ 'ਤੇ, ਅਸੀਂ ਜਦੋਂ ਸੋਚਦੇ ਹਾਂ ਕਿ ਪੰਜਾਬ ਦੇ ਮੁੱਦਿਆਂ 'ਤੇ ਡਿਸਕਸ ਹੋਣਾ ਚਾਹੀਦਾ, ਅਸੀਂ ਉਹ ਬਹੁਤ ਕਰਦੇ ਹੈਗੇ ਹਾਂ, ਅਸੀਂ ਉਹਨਾਂ ਮੁੱਦਿਆਂ ਨੂੰ ਛੱਡਾਂਗੇ ਨਹੀਂ, ਕਿਉਂਕਿ ਸਾਡੀ ਜੋ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ, ਪਰ